हेलो एवरीवन, ਤੁਹਾਡਾ ਸਵਾਗਤ ਹੈ ਪੰਜਾਬ ਹਿਸਟਰੀ ਦੀ ਐਮਸੀਕਿਊ ਸੀਰੀਜ਼ ਦੇ ਵਿੱਚ ਪਾਰਟ 2 ਵਿੱਚ। ਇਹਦਾ ਪਹਿਲਾ ਪਾਰਟ ਆਲਰੇਡੀ ਨਿਕਲ ਚੁੱਕਿਆ ਹੈ, ਤਾਂ ਜਿਨ੍ਹਾਂ ਨੇ ਪਹਿਲਾ ਪਾਰਟ ਨਹੀਂ ਦੇਖਿਆ ਤਾਂ ਪਲੀਜ਼ ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਆਲਰੇਡੀ ਪ੍ਰੋਵਾਈਡ ਹੈ, ਤਾਂ ਉੱਥੇ ਕਲਿੱਕ ਕਰਕੇ ਦੇਖ ਸਕਦੇ ਹੈ। ਜਿਹੜੇ ਨਿਊ ਯੂਜ਼ਰ ਹੈ ਜਾਂ ਫਿਰ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਤਾਂ ਪਲੀਜ਼ ਆਪਣੀ YouTube ਦੀ ਵੀਡੀਓ ਦੇ ਨੀਚੇ ਰੈੱਡ ਕਲਰ ਦਾ ਬਟਨ ਆ ਰਿਹਾ ਸਬਸਕ੍ਰਾਈਬ ਵਾਲਾ, ਉਹਦੇ ਉੱਪਰ ਕਲਿੱਕ ਕਰਕੇ ਸਬਸਕ੍ਰਾਈਬ ਕਰ ਦਿਓ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਟਾਈਮ ਤੇ ਮਿਲਦੀਆਂ ਰਹੇ। ਤੇ ਇਹ ਵਾਲੀ ਜਿਹੜੀ ਸੀਰੀਜ਼ ਹੈ ਮੋਸਟ ਇੰਪੋਰਟੈਂਟ ਹੈ ਆਉਣ ਵਾਲੇ ਐਗਜ਼ਾਮ ਲਈ। ਪੀਪੀਐਸਸੀ ਹੈਡਮਾਸਟਰ ਪ੍ਰਿੰਸੀਪਲ ਦਾ ਐਗਜ਼ਾਮ ਤੁਹਾਨੂੂੰ ਪਤਾ ਆਣਾ ਹੈ, ਪੰਜਾਬ ਪਟਵਾਰੀ ਹੈ, ਮਾਸਟਰ ਕੈਡਰ ਐਸਐਸਸੀ ਹੈ ਜਾਂ ਫਿਰ ਈਟੀਟੀ ਕੈਡਰ ਦਾ ਜੋ ਐਗਜ਼ਾਮ ਹੈ, ਤੇ ਹੋਰ ਵੀ ਜੋ ਬਾਕੀ ਪੰਜਾਬ ਸਟੇਟ ਦੇ ਐਗਜ਼ਾਮਸ ਆਣਗੇ ਉਹਨਾਂ ਵਾਸਤੇ ਮੋਸਟ ਇੰਪੋਰਟੈਂਟ ਸੀਰੀਜ਼ ਹੈ। ਤਾਂ ਸਟਾਰਟ ਕਰਦੇ ਹਾਂ। ਸਟਾਰਟ ਕਰਨ ਤੋਂ ਪਹਿਲਾਂ ਆਪਾਂ ਦੇਖ ਰਹੇ ਹਾਂ ਜਿਹੜੇ ਕੱਲ ਕੁਐਸਚਨ ਦਿੱਤੇ ਸੀ ਕੁਇਜ਼ ਦੇ ਵਿੱਚ। ਤਾਂ ਪਹਿਲਾ ਕੁਐਸਚਨ ਆਪਣੇ ਕੋਲ ਇਹ ਹੈਗਾ ਸੀ, ਹੂ ਅਮੰਗ ਦਾ ਫੋਲੋਇੰਗ ਵਾਜ਼ ਦੀ ਗਵਰਨਰ ਜਨਰਲ ਜਾਂ ਫਿਰ ਵਾਇਸ ਰੋਏ ਆਫ ਇੰਡੀਆ ਐਟ ਦੀ ਟਾਈਮ ਆਫ ਰਿਵੋਲਟ ਆਫ 1857, 1857 ਦੇ ਵਿਦਰੋਹ ਦੇ ਟਾਈਮ ਤੇ ਆਪਣੇ ਇੰਡੀਆ ਦੇ ਵਿੱਚ ਬ੍ਰਿਟਿਸ਼ਰਸ ਦਾ ਗਵਰਨਰ ਜਨਰਲ ਜਾਂ ਵਾਇਸ ਰਾਏ ਕੌਣ ਸੀ? ਤਾਂ ਇਹਦਾ ਆਨਸਰ ਹੈਗਾ ਸੀ ਸੀ ਲੋਰਡ ਕੈਨਿੰਗ, ਜੋ ਕਿ ਕਾਫੀ ਜਿਹਨਾਂ ਨੇ ਆਪਣੀ ਕਮੈਂਟ ਦੇ ਵਿੱਚ ਬਿਲਕੁਲ ਸਹੀ ਆਨਸਰ ਦਿੱਤਾ ਸੀ। ਨੈਕਸਟ ਕੁਐਸਚਨ ਆਪਾਂ ਦੇਖਿਆ ਸੀ, ਵਿਚ ਅਮੰਗ ਦਾ ਫੋਲੋਇੰਗ ਮਿਸਲ ਵਾਜ਼ ਨੋਟ ਦੀ ਪਾਰਟ ਆਫ ਦਲ ਖਾਲਸਾ? ਤਾਂ ਜਿਵੇਂ ਕਿ ਤੁਹਾਨੂੰ ਮੈਂ ਕੱਲ੍ਹ ਦੱਸਿਆ ਸੀ 12 ਮਿਸਲਾਂ ਟੋਟਲ ਪੰਜਾਬ ਦੇ ਵਿੱਚ ਸੀ, 12 ਦੇ ਵਿੱਚੋਂ 11 ਮਿਸਲਾਂ ਜਿਹੜੀਆਂ ਇਹਦੀਆਂ ਸੀ ਜਿਹੜਾ ਦਲ ਖਾਲਸਾ ਦਾ ਹਿੱਸਾ ਬਣ ਗਈਆਂ ਸੀ, ਲੇਕਿਨ ਇੱਕ ਮਿਸਲ ਨਹੀਂ ਬਣੀ ਸੀ, ਤਾਂ ਉਹ ਕਿਹੜੀ ਸੀ? ਉਹ ਸੀ ਡੀ ਫੁਲਕੀਆ ਮਿਸਲ, ਇਹਦਾ ਆਨਸਰ ਰਹੇਗਾ। ਅਗਲਾ ਕੁਐਸਚਨ ਸੀ, ਫਸਟ ਐਂਗਲੋ ਸਿੱਖ ਵਾਰ ਕਿਹੜੇ ਸਾਲ ਵਿੱਚ ਹੋਈ ਸੀ? ਇਹਦਾ ਆਨਸਰ ਹੈਗਾ ਬੀ, 1845 ਤੋਂ 46 ਤੱਕ ਚੱਲੀ ਸੀ, ਇੱਕ ਸਾਲ ਤੱਕ ਐਂਗਲੋ ਸਿੱਖ ਵਾਰ ਚੱਲਦੀ ਰਹੀ ਸੀ, ਤਾਂ ਕਾਫੀ ਜਣਿਆਂ ਦੇ ਆਨਸਰ ਸਹੀ ਸੀ। ਤਾਂ ਅੱਗੇ ਸਟਾਰਟ ਕਰਦੇ ਹਾਂ। ਸਟਾਰਟ ਕਰਨ ਤੋਂ ਪਹਿਲਾਂ ਆਪਾਂ ਦੇਖ ਲਈਏ ਕੁਝ ਕੁਐਸਚਨ ਹੋਰ ਵੀ ਨੇ ਇਹਦੇ ਤੋਂ ਇਲਾਵਾ, ਕੁਝ ਕੁਐਸਚਨ ਜਿਹੜੇ ਮੈਂ ਓਰਲੀ ਦੱਸੇ ਸੀ। ਤਾਂ ਰਾਣੀ ਲਕਸ਼ਮੀ ਬਾਈ ਨੂੰ ਬਰੇਵੈਸਟ ਲੀਡਰ ਕਿਹਾ ਸੀ ਆਪਣੇ ਰਿਵੋਲਟ ਦਾ, 1857 ਦੇ ਵਿਦਰੋਹ ਦਾ, ਤਾਂ ਉਹ ਕਿਹੜੇ ਪਰਸਨ ਨੇ ਬੋਲਿਆ ਸੀ? ਤਾਂ ਉਹ ਬੋਲਿਆ ਸੀ ਸਰ ਹਿਊ ਗ੍ਰੋਵਸ ਨੇ। ਨੈਕਸਟ ਹੈਗੇ ਆਪਣੇ ਕੋਲ ਬੁੱਕ ਸੀ, ਦ ਫਸਟ ਇੰਡੀਅਨ ਵਾਰ ਆਫ ਇੰਡੀਪੈਂਡੈਂਸ। ਦੇਖੋ ਇਹਦੇ ਉੱਪਰ ਕਾਫੀ ਸਟੂਡੈਂਟਸ ਨੂੰ ਕਨਫਿਊਜ਼ਨ ਵੀ ਆਈ ਹੈ, ਕਾਫੀ ਦੇ ਮੈਸੇਜਸ ਵੀ ਆਏ ਆ, ਕਾਫੀਆਂ ਦੇ ਕਮੈਂਟ ਵੀ ਦੇਖਣ ਨੂੰ ਮਿਲੇ ਹੈ। ਤਾਂ ਇਹਦਾ ਆਨਸਰ ਵੈਸੇ ਤਾਂ ਹੈਗਾ ਕਾਰਲ ਮਾਰਕਸ ਐਫ ਏਜਲਸ। ਅਗਰ ਐਗਜ਼ਾਮ ਦੇ ਵਿੱਚ ਕੁਐਸਚਨ ਆ ਰਿਹਾ, ਦੇਖੋ ਦੋ ਤਰ੍ਹਾਂ ਦੀ ਬੁੱਕਸ ਨੇ। ਮੈਂ ਕੁਐਸਚਨ ਕੱਲ ਤੁਹਾਨੂੰ ਅਸਾਈਨਮੈਂਟ ਦੇ ਵਿੱਚ ਜਾਂ ਫਿਰ ਆਪਣੀ ਪੀਪੀਟੀ ਦੇ ਵਿੱਚ ਤੁਸੀਂ ਦੇਖਿਆ ਸੀ, ਕੁਐਸਚਨ ਸੀ 1857 ਦੇ ਵਿਦਰੋਹ ਨੂੰ ਫਸਟ ਵਾਰ ਆਫ ਇੰਡੀਪੈਂਡੈਂਸ ਕਿਹੜੇ ਪਰਸਨ ਨੇ ਕਿਹਾ ਸੀ? ਤਾਂ ਉਹਦਾ ਆਨਸਰ ਸੀ ਵੀਰ ਸਾਵਰਕਰ। ਨੋ ਡਾਊਟ ਉਹਨਾਂ ਨੇ ਵੀ ਬੁੱਕ ਲਿਖੀ ਹੈ, ਤਾਂ ਕੁਐਸਚਨ ਧਿਆਨ ਨਾਲ ਪੜੋ। ਇੱਥੇ ਆਪਣੇ ਕੋਲ ਹੈਗਾ ਦਾ ਫਸਟ ਇੰਡੀਅਨ ਵਾਰ ਆਫ ਇੰਡੀਪੈਂਡੈਂਸ ਜਾਂ ਫਿਰ ਦਾ ਫਸਟ ਵਾਰ ਆਫ ਇੰਡੀਪੈਂਡੈਂਸ। ਤਾਂ ਜਿੱਥੇ ਫਸਟ ਵਰਡ ਆ ਰਿਹਾ, ਦੈਟ ਮੀਨਸ ਉਹਦਾ ਆਨਸਰ ਆਪਣੇ ਕੋਲ ਕਾਰਲ ਮਾਰਕਸ ਐਂਡ ਐਫ ਏਂਜਲਸ। ਮੋਸਟਲੀ ਐਗਜ਼ਾਮਸ ਦੇ ਵਿੱਚ ਇਕੱਲਾ ਕਾਰਲ ਮਾਰਕਸ ਦੇ ਉੱਪਰ ਹੀ ਫੋਕਸ ਕੀਤਾ ਜਾਂਦਾ ਹੈ, ਲੇਕਿਨ ਅਗਰ ਆਪਾਂ ਆਈਏ ਦਾ ਇੰਡੀਅਨ ਵਾਰ ਆਫ ਇੰਡੀਪੈਂਡੈਂਸ, ਇਹਦੇ ਵਿੱਚ ਫਸਟ ਵਰਡ ਯੂਜ਼ ਨਹੀਂ ਕਰਿਆ ਗਿਆ, ਤਾਂ ਫਸਟ ਵਰਡ ਜਿੱਥੇ ਯੂਜ਼ ਹੋਏਗਾ ਉਹਦਾ ਆਨਸਰ ਕਾਰਲ ਮਾਰਕਸ ਰਹੇਗਾ। ਨੋ ਡਾਊਟ ਵੀਰ ਸਾਵਰਕਰ ਦੀ ਬੁੱਕ ਵੀ ਹੈਗੀ ਹੈ ਦਾ ਇੰਡੀਅਨ ਵਾਰ ਆਫ ਇੰਡੀਪੈਂਡੈਂਸ, ਤਾਂ ਆਹ ਡਿਫਰੈਂਸ ਹੈ ਦੋਨਾਂ ਦੇ ਵਿੱਚ, ਪਲੀਜ਼ ਦੇਖ ਲੈਣਾ। ਨੈਕਸਟ ਅਗਰ ਚੱਲੀਏ ਤਾਂ ਆਪਣੇ ਕੋਲ ਸੀਗਾ ਦਲ ਖਾਲਸਾ ਦੀ ਸਥਾਪਨਾ, ਉਹਦੇ ਵਿੱਚ ਪ੍ਰੋਪਰ ਡੇਟ ਮੈਂਸ਼ਨ ਨਹੀਂ ਸੀ, 29 ਮਾਰਚ 1748 ਨੂੰ, ਤੇ ਪੰਜਾਬ ਜਦੋਂ ਐਨੈਕਸ ਹੋਇਆ ਸੀ ਮਤਲਬ ਬ੍ਰਿਟਿਸ਼ਰ ਦੇ ਅਧੀਨ ਹੋਇਆ ਸੀ, ਤਾਂ 29 ਮਾਰਚ 1849। ਤੇ ਇੱਕ ਕੁਐਸਚਨ ਮੈਂ ਹੋਰ ਪੁੱਛਿਆ ਸੀ, ਜਿਹੜਾ ਆਪਣਾ ਆਦਿ ਗ੍ਰੰਥ ਸੀ ਜਿਹੜਾ ਅਰਜੁਨ ਦੇਵ ਜੀ ਦੇ ਟਾਈਮ ਤੇ ਲਿਖਿਆ ਗਿਆ ਸੀ, ਤਾਂ ਉਹ ਕਿਹਨਾਂ ਨੇ ਲਿਖਿਆ ਸੀ, ਕਿਹਨਾਂ ਦੁਆਰਾ ਲਿਖਿਆ ਗਿਆ ਸੀ? ਤਾਂ ਉਹ ਹੈਗੇ ਸੀ ਭਾਈ ਗੁਰਦਾਸ। ਨੈਕਸਟ ਇੱਕ ਲਾਸਟ ਕੁਐਸਚਨ ਦੇ ਵਿੱਚ ਐਰਰ ਸੀ, ਮੈਂ ਮਾਫੀ ਮੰਗਦਾ ਉਹ ਵਾਲੀ ਕੁਐਸਚਨ ਵਾਸਤੇ। ਤਾਂ ਹੂ ਇੰਟਰੋਡਿਊਸ ਦਾ ਰਾਈਟਸ ਆਫ ਇਨੀਸ਼ੀਏਸ਼ਨ ਇਨ ਟੂ ਵੈਲ ਔਰਗੇਨਾਈਜ਼ ਸਿੱਖ ਆਰਮੀ? ਦੇਖੋ ਅਗਰ ਕੁਐਸਚਨ ਆਪਣੇ ਕੋਲ ਇੱਦਾਂ ਪੁੱਛਿਆ ਜਾ ਰਿਹਾ ਵੀ ਫਸਟ ਸਿੱਖ ਆਰਮੀ ਕਿਹਨਾਂ ਨੇ ਬਣਾਈ ਸੀ, ਨੋ ਡਾਊਟ ਉਹਦਾ ਆਨਸਰ ਉਹੀ ਰਹੇਗਾ, ਗੁਰੂ ਹਰਗੋਬਿੰਦ ਜੀ ਬੀ ਆਨਸਰ ਰਹੇਗਾ। ਲੇਕਿਨ ਆਪਣੇ ਕੋਲ ਇੱਥੇ ਕੁਐਸਚਨ ਸੀਗਾ, ਹੂ ਇੰਟਰੋਡਿਊਸ ਦਾ ਰਾਈਟਸ ਆਫ ਵੈਲ ਔਰਗੇਨਾਈਜ਼ ਸਿੱਖ ਆਰਮੀ ਨੋਨ ਐਜ ਦੀ ਖਾਲਸਾ? ਤਾਂ ਵੈਲ ਔਰਗੇਨਾਈਜ਼ ਸਿੱਖ ਆਰਮੀ ਜਿਹਨਾਂ ਨੂੰ ਖਾਲਸਾ ਦੇ ਨਾਮ ਤੋਂ ਜਾਣਿਆ ਜਾਂਦਾ ਸੀ, ਤਾਂ ਉਹ ਕਿਹਨਾਂ ਨੇ ਸਟਾਰਟ ਕਰੀ ਸੀ, ਉਹ ਬਣਾਈ ਸੀ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ? ਤਾਂ ਇਹਦਾ ਆਨਸਰ ਰਹੇਗਾ ਡੀ। ਤਾਂ ਇਹ ਧਿਆਨ ਦੇ ਲੈਣਾ, ਦੋਨੋਂ ਕੁਐਸਚਨ ਦੇ ਵਿੱਚ ਡਿਫਰੈਂਸ ਹੈ। ਪਹਿਲੀ ਆਰਮੀ ਕਿਹਨਾਂ ਨੇ ਬਣਾਈ ਸੀ? ਤਾਂ ਉਹ ਹਰਗੋਬਿੰਦ ਜੀ ਹੈਗੇ ਹੈ, ਲੇਕਿਨ ਖਾਲਸਾ ਦੇ ਨਾਮ ਤੋਂ ਵੈਲ ਔਰਗੇਨਾਈਜ਼ ਆਰਮੀ ਬਣਾਉਣ ਵਾਲੇ ਉਹ ਹੈਗੇ ਸੀ ਗੁਰੂ ਗੋਬਿੰਦ ਸਿੰਘ ਜੀ। ਨੈਕਸਟ 30th ਮਾਰਚ ਹਿਸਟਰੀ ਦੇ ਵਿੱਚ ਆਪਾਂ ਨੂੰ ਕੀ ਲਿਖਿਆ ਰਿਹਾ? ਦੇਖੋ ਬੇਸ ਆਫ ਐਸਟੈਬਲਿਸ਼ਮੈਂਟ ਆਫ ਖਾਲਸਾ ਪੰਥ। ਦੇਖੋ ਆਪਣੇ ਦਿਮਾਗ ਵਿੱਚ ਕੁਐਸਚਨ ਨਾਲ ਦੀ ਨਾਲ ਆ ਗਿਆ ਹੋਣਾ, ਖਾਲਸਾ ਪੰਥ ਦੀ ਸਥਾਪਨਾ ਤਾਂ ਵਿਸਾਖੀ ਵਾਲੇ ਦਿਨ ਹੋਈ ਸੀ, ਹੈ ਨਾ? ਤਾਂ ਆਪਾਂ 30 ਮਾਰਚ ਨੂੰ ਕਿਉਂ ਪੜ੍ਹ ਰਹੇ ਹਾਂ? ਦੇਖੋ ਕਾਫੀ ਸੋਰਸਿਸ ਅਜੇ ਹੈ, ਕਾਫੀ ਸੋਰਸਿਸ ਦੇ ਵਿੱਚ ਲਿਖਿਆ ਹੋਇਆ 30 ਮਾਰਚ ਨੂੰ ਇਹਦੀ ਸਥਾਪਨਾ ਹੋਈ ਸੀ, ਲੇਕਿਨ ਐਕਚੁਅਲ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ 30 ਮਾਰਚ ਨੂੰ ਆਪਣੇ ਸਿੱਖਾਂ ਨੂੰ ਐਡਰੈਸ ਕਰਿਆ ਸੀ ਵੀ ਆਪਾਂ ਇੱਕ ਗੈਦਰਿੰਗ ਕਰੀਏ ਜਿਹਦੇ ਵਿੱਚ ਆਪਾਂ ਕੁਝ ਇੱਦਾਂ ਦਾ ਸਾਹਮਣੇ ਲੈ ਕੇ ਆਈਏ ਖਾਲਸਾ ਪੰਥ ਦੀ ਸਥਾਪਨਾ ਕਰਨ ਲਈ। ਤਾਂ ਐਗਜ਼ਾਮਸ ਤੋਂ ਪੁਆਇੰਟ ਆਫ ਵਿਊ ਨਾਲ ਦੇਖੀਏ ਤਾਂ ਦੋਨੋਂ ਹੀ ਡੇਟਸ ਇੰਪੋਰਟੈਂਟ ਹੈਗੀਆਂ। 30 ਮਾਰਚ ਵੀ ਮੈਂ ਇੱਥੇ ਲਿਖਤੀ ਹੈ ਜਾਂ ਫਿਰ ਡੇ ਆਫ ਵਿਸਾਖੀ 13 ਅਪ੍ਰੈਲ ਵੀ ਆਪਾਂ ਇੱਥੇ ਲਿਖ ਸਕਦੇ ਹਾਂ। ਅਗਰ ਪੇਪਰ ਦੇ ਵਿੱਚ ਬਾਈ ਚਾਂਸ ਤੁਹਾਡੇ ਕੋਲ ਵਿਸਾਖੀ ਵਾਲਾ ਦਿਨ ਪੇਪਰ ਦੇ ਵਿੱਚ ਨਹੀਂ ਆ ਰਿਹਾ, ਜੋ ਕਿ ਇੱਕ ਅੱਧੇ ਐਗਜ਼ਾਮ ਦੇ ਵਿੱਚ ਇਦਾਂ ਹੋ ਚੁੱਕਿਆ ਹੈ, ਤਾਂ ਉੱਥੇ ਤੁਹਾਡੇ ਕੋਲ ਆਪਸ਼ਨ ਪਈ ਹੋਏਗੀ 30 ਮਾਰਚ, ਤਾਂ ਉਹ 100% ਸਹੀ ਹੋਏਗਾ। ਜਿਵੇਂ ਕਿ ਆਪਾਂ ਅਗਰ ਵਿਕੀਪੀਡੀਆ ਤੇ ਵੀ
देखो कैलेंडर्स दे अलग अलग तरह के कैलेंडर होंगे, तो कैलेंडर्स के पॉइंट ऑफ व्यू नाल भी डेट इधर उधर हो सकती है। आप पेपर के देखेंगे अगर 30 मार्च 13 अप्रैल दोनों आ जाएं बाई चांस, जो कि काफी स्टूडेंट्स का क्वेश्चन फिर भी रहेगा, अगर सर दोनों आ गया था 30 मार्च या 13 अप्रैल आ रहा है, तो तुसी 30 मार्च ऑप्शन नहीं लगाओगे, तो फिर वैशाखी वाले दिन को प्रेफरेंस देवोंगे। तो खालसा पंथ की स्थापना के फाउंडर संस्थापक कौन है सी? गुरु गोबिंद सिंह जी। कितने करी सी? आनंदपुर साहिब दे विच करी सी। उन्हों का मेन मोटो की सी? देख देख फतेह। ਤੁਸੀਂ ਸੁਣਿਆ ਹੋਣਾ ਪੰਜ ਪਿਆਰੇ ਵਾਲਾ ਕਨਸੈਪਟ ਜਿਹੜਾ ਕਿ ਇੱਥੇ ਪਿਕ ਦੇ ਵਿੱਚ ਦਿਖਾਇਆ ਗਿਆ ਹੈ ਤੇ ਆ ਦੋਨੋਂ ਪਿਕਸ ਦੇ ਵਿੱਚ ਸ਼ੋ ਹੋ ਰਿਹਾ ਹੈ, ਤਾਂ ਪੰਜ ਪਿਆਰੇ ਵਾਲਾ ਕਨਸੈਪਟ ਤੇ 5K ਵਾਲਾ ਕਨਸੈਪਟ ਇੱਥੇ ਦਿੱਤਾ ਗਿਆ ਸੀ। ਠੀਕ ਹੈ, ਚਲੋ ਨੈਕਸਟ ਸਟਾਰਟ ਕਰਦੇ ਹਾਂ ਆਪਾਂ ਅੱਜ ਦੇ ਕੁਐਸਚਨ ਤੋਂ। ਤੁਹਾਡੇ ਸਾਹਮਣੇ ਪਹਿਲਾ ਕੁਐਸਚਨ ਹੈਗਾ, ਗੁਰੂ ਨਾਨਕ ਦੇਵ ਜੀ ਵਾਸ ਬੋਰਨ ਔਨ ਵਿਚ ਡੇਟ? ਗੁਰੂ ਨਾਨਕ ਦੇਵ ਜੀ ਦੀ ਜਿਹੜੀ ਜਨਮ ਮਿਤੀ ਸੀ ਉਹ ਕੀ ਸੀ, ਕਿਸ ਤਰੀਕ ਨੂੰ ਉਹਨਾਂ ਦਾ ਜਨਮ ਹੋਇਆ ਸੀ? ਚਾਰ ਆਪਸ਼ਨਸ ਆਪਣੇ ਕੋਲ ਹੈ, 14 ਅਪ੍ਰੈਲ, 15 ਅਪ੍ਰੈਲ, 15 ਅਪ੍ਰੈਲ, 14 ਅਪ੍ਰੈਲ। ਦੇਖੋ ਆਪਣੇ ਕੋਲ ਕਨਫਿਊਜ਼ਨ ਰਹਿੰਦੀ ਹੈ 14 ਜਾਂ 15 ਦੇ ਵਿੱਚ, ਤਾਂ ਪਹਿਲੀ ਗੱਲ ਤਾਂ 15 ਅਪ੍ਰੈਲ ਹੈ, ਫਿਰ ਹੈਗਾ ਆਪਣੇ ਕੋਲ 1469। ਦੇਖੋ ਪੇਪਰ ਦੇ ਵਿੱਚ ਕਨਫਿਊਜ਼ ਕਰਨ ਵਾਸਤੇ ਆਹੀ ਸੀਕੁਐਂਸ ਦੇ ਵਿੱਚ ਉਲਟੇ ਪੁਲਟੇ ਵੀ ਲਿਖੇ ਜਾ ਸਕਦੇ ਨੇ, ਤਾਂ ਇੱਥੇ ਆਨਸਰ ਆਪਣੇ ਕੋਲ ਰਹੇਗਾ ਸੀ, 15 ਅਪ੍ਰੈਲ 1469। ਠੀਕ ਹੈ, ਨੈਕਸਟ ਆਈਏ। ਦ ਸਿਟੀ ਖਡੂਰ ਸਾਹਿਬ ਵਾਸ ਫਾਊਂਡਡ, ਸੋਰੀ ਇੱਥੇ ਫਾਊਂਡਡ ਹੈ, ਸਹੀ ਕਰ ਲੈਣਾ, ਫਾਊਂਡਡ ਬਾਈ ਵਿਚ ਅਮੰਗ ਦਾ ਫੋਲੋਇੰਗ ਗੁਰੂ? ਜਿਹੜੀ ਖਡੂਰ ਸਾਹਿਬ ਸਿਟੀ ਸੀ, ਸ਼ਹਿਰ ਹੈ, ਉਹ ਕਿਹੜੇ ਗੁਰੂ ਦੁਆਰਾ ਵਸਾਇਆ ਗਿਆ ਸੀ? ਆਪਣੇ ਕੋਲ ਚਾਰ ਆਪਸ਼ਨਸ ਹੈ, ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਤੇਗ ਬਹਾਦਰ ਜੀ। ਦੇਖੋ ਇੱਕ ਤਾਂ ਮੋਸਟ ਇੰਪੋਰਟੈਂਟ ਕੁਐਸਚਨ ਇਦਾਂ ਦਾ ਬੰਦਾ ਬੰਦਾ ਹੁੰਦਾ ਹੈ, ਆਪਣੇ ਐਗਜ਼ਾਮਸ ਦੇ ਵਿੱਚ ਅਗਰ ਦੇਖੀਏ ਪੰਜਾਬ ਐਗਜ਼ਾਮ ਦੇ ਵਿੱਚ, ਤਾਂ ਆਪਣੇ ਕੋਲ ਅਲੱਗ ਅਲੱਗ ਸਿਟੀਜ਼ ਫਾਊਂਡ ਆਊਟ ਕੀਤੀਆਂ ਹੋਈਆਂ, ਫਾਊਂਡਿੰਗ ਗੁਰੂਜ਼ ਹੈਗੇ ਹੈ, ਤਾਂ ਉਹ ਗੁਰੂਜ਼ ਆਪਾਂ ਸਾਰੇ ਦੇ ਸਾਰੇ ਸਿਟੀਜ਼ ਹੋਣੇ ਦੇਖਾਂਗੇ ਨੈਕਸਟ ਸਲਾਈਡ ਦੇ ਵਿੱਚ। ਲੇਕਿਨ ਆਹ ਵਾਲਾ ਕੁਐਸਚਨ ਪਹਿਲਾਂ ਦੇਖ ਲਈਏ, ਤਾਂ ਖਡੂਰ ਸਾਹਿਬ ਵਿੱਚ ਆਪਣੇ ਜਿਹੜੇ ਸੈਕਿੰਡ ਗੁਰੂ ਸੀ, ਸੈਕਿੰਡ ਗੁਰੂ ਗੁਰੂ ਆਪਣੇ ਅੰਗਦ ਦੇਵ ਜੀ, ਤਾਂ ਉਹਨਾਂ ਦੀ ਸਿਟੀ ਸੀ ਆ ਵਾਲੀ। ਤਾਂ ਪਲੀਜ਼ ਇੱਥੇ ਆਪਣਾ ਆਂਸਰ ਕਰੈਕਟ ਕਰ ਲੈਣਾ, ਇੱਥੇ ਆਂਸਰ ਬੀ ਹੈ, ਤਾਂ ਇੱਥੇ ਆਂਸਰ ਬੀ ਗਲਤ ਹੈ, ਇਹਦਾ ਆਂਸਰ ਰਹੇਗਾ ਸੀ, ਗੁਰੂ ਅੰਗਦ ਦੇਵ ਜੀ। ਠੀਕ ਹੈ, ਨੈਕਸਟ ਆਈਏ, ਆਪਣੀਆਂ ਸਿਟੀਜ਼ ਦੇਖ ਲਈਏ ਫਾਊਂਡਡ ਬਾਈ ਗੁਰੂਜ਼, ਤਾਂ ਗੁਰੂਜ਼ ਦੀ ਜਿਹੜੀ ਸਿਟੀਜ਼ ਹੈ ਉਹ ਕਿਹੜੇ ਕਿਹੜੇ ਗੁਰੂ ਨੇ ਕਿਹੜਾ ਕਿਹੜਾ ਸ਼ਹਿਰ ਵਸਾਇਆ ਹੋਇਆ, ਤਾਂ ਪਲੀਜ਼ ਦੇਖ ਲੈਂਦੇ ਹਾਂ। ਪਹਿਲੇ ਗੁਰੂ ਹੈਗੇ ਆ ਗੁਰੂ ਨਾਨਕ ਦੇਵ ਜੀ, ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਵਸਾਇਆ। ਦੇਖੋ ਕਰਤਾਰਪੁਰ ਦੋ ਤਰ੍ਹਾਂ ਦੇ ਹੈਗੇ ਆ, ਇੱਕ ਪਾਕਿਸਤਾਨ ਦੇ ਵਿੱਚ ਹੈ, ਇੱਕ ਇੰਡੀਆ ਦੇ ਵਿੱਚ ਜਲੰਧਰ ਡਿਸਟ੍ਰਿਕਟ ਦੇ ਵਿੱਚ ਵੀ ਆ ਰਿਹਾ ਹੈ। ਤਾਂ ਕਰਤਾਰਪੁਰ ਪਾਕਿਸਤਾਨ ਵਾਲਾ ਗੁਰੂ ਨਾਨਕ ਦੇਵ ਜੀ ਦਾ ਹੈਗਾ ਹੈ, ਲੇਕਿਨ ਅਗਰ ਮੈਂ ਇੰਡੀਆ ਵਾਲੇ ਦੀ ਗੱਲ ਕਰਾਂ ਤਾਂ ਉਹ ਗੁਰੂ ਅਰਜਨ ਦੇਵ ਜੀ ਦਾ ਆਏਗਾ। ਨੈਕਸਟ ਆਈਏ, ਗੁਰੂ ਅੰਗਦ ਦੇਵ ਜੀ, ਖਡੂਰ ਸਾਹਿਬ ਤੇ ਗੋਇੰਦਵਾਲ ਸਾਹਿਬ। ਦੇਖੋ ਹੁਣ ਇੱਥੇ ਥੋੜਾ ਕੰਟਰਡਿਕਟਰੀ ਪਾਰਟ ਹੈਗਾ ਹੈ, ਗੁਰੂ ਅੰਗਦ ਦੇਵ ਜੀ ਦੀ ਗੋਇੰਦਵਾਲ ਸਾਹਿਬ ਸਿਟੀ ਸ਼ੋ ਕਰੀ ਜਾਂਦੀ ਹੈ। ਅਗਰ ਆਪਾਂ ਸਿੱਖਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਦੇਖੀਏ, ਸਿੱਖੀ ਵਿਕੀਪੀਡੀਆ ਤੇ ਦੇਖੀਏ, ਤਾਂ ਉਹ ਆ ਵਾਲਾ ਜਿਹੜਾ ਆਂਸਰ ਹੈ ਉਹ ਆਂਸਰ ਹੈਗਾ ਗੁਰੂ ਅਮਰਦਾਸ ਜੀ ਦਾ, ਕਿ ਕਾਫੀ ਬੁੱਕਸ ਦੇ ਵਿੱਚ ਵੀ ਫੋਲੋ ਕਰਿਆ ਗਿਆ ਗੁਰੂ ਅਮਰਦਾਸ ਜੀ ਨੇ ਸਿਟੀ ਵਸਾਈ ਸੀ। ਲੇਕਿਨ ਆਪਾਂ ਪੰਜਾਬ ਸਟੇਟ ਐਗਜ਼ਾਮਸ ਦੇ ਪੁਆਇੰਟ ਉਹਨਾਂ ਦੇਖੀਏ, ਤਾਂ ਆਪਣੇ ਆਪਾਂ ਨੂੰ ਪਤਾ ਹੈ ਆਪਾਂ ਫੋਲੋ ਕਰਾਂਗੇ ਜਿਹੜੀਆਂ 10th ਜਾਂ +1 ਜਾਂ +2 ਦੀਆਂ ਬੁੱਕਸ ਹੈਗੀਆਂ ਨੇ ਉਹਨਾਂ ਨੂੰ ਫੋਲੋ ਕਰਕੇ ਚੱਲੀਏ। ਤਾਂ ਉਹਦੇ ਵਿੱਚ ਆਹੀ ਦਿੱਤਾ ਗਿਆ, ਗੁਰੂ ਅੰਗਦ ਦੇਵ ਜੀ ਨੇ ਆਰਡਰ ਦਿੱਤੇ ਸੀ ਗੁਰੂ ਅਮਰਦਾਸ ਜੀ ਨੂੰ ਸਿਟੀ ਵਸਾਉਣ ਵਾਸਤੇ। ਤਾਂ ਅਗਰ ਪੇਪਰ ਦੇ ਵਿੱਚ ਕੁਐਸਚਨ ਬਣ ਰਿਹਾ ਤੁਹਾਡੇ ਕੋਲ ਗੋਇੰਦਵਾਲ ਸਾਹਿਬ ਦੀ ਜਿਹੜੀ ਸਥਾਪਨਾ ਹੈਗੀ ਹੈ ਜਾਂ ਨੀਂਵ ਹੈਗੀ ਹੈ, ਨੀਂਵ ਕਿਹਨਾਂ ਨੇ ਰੱਖੀ ਸੀ, ਤਾਂ ਨੀਂਵ ਰੱਖੀ ਸੀ ਗੁਰੂ ਅੰਗਦ ਦੇਵ ਜੀ ਨੇ। ਲੇਕਿਨ ਉਹ ਕਿਹਨਾਂ ਦੀ ਦੇਖ ਰੇਖ ਦੇ ਵਿੱਚ ਬਣੀ ਹੈ ਗੋਇੰਦਵਾਲ ਸਾਹਿਬ ਸਿਟੀ? ਤਾਂ ਉਹ ਬਣੀ ਹੈ ਗੁਰੂ ਅਮਰਦਾਸ ਜੀ ਦੀ ਦੇਖ ਰੇਖ ਦੇ ਵਿੱਚ। ਤੇ ਗੋਇੰਦਵਾਲ ਦੇ ਵਿੱਚ ਜਿਹੜੀ ਬਾਉਲੀ ਹੈਗੀ ਸੀ ਉਹ ਕਿਹਨਾਂ ਨੇ ਬਣਵਾਈ ਹੈ? ਗੁਰੂ ਅਮਰਦਾਸ ਜੀ। ਬਾਕੀ ਕੋ ਆਪਸ਼ਨ ਸੇ ਡਿਪੈਂਡ ਹੈ ਕਿਹੜੀਆਂ ਆਪਸ਼ਨਸ ਪੇਪਰ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ। ਗੁਰੂ ਅੰਗਦ ਦੇਵ ਜੀ ਆ ਰਿਹਾ ਤਾਂ ਗੁਰੂ ਅੰਗਦ ਦੇਵ ਜੀ ਕਲਿੱਕ ਕਰ ਦਾਂਗੇ, ਗੁਰੂ ਅਮਰਦਾਸ ਜੀ ਆ ਰਿਹਾ ਤਾਂ ਉਹ ਲਗਾ ਦਾਂਗੇ। ਬਾਈ ਚਾਂਸ ਪੇਪਰ ਦੇ ਵਿੱਚ ਦੋਨੋਂ ਆਪਸ਼ਨਸ ਆ ਜਾਂਦੀਆਂ, ਤਾਂ ਆਪਣੇ ਕੋਲ ਆਪਸ਼ਨ ਰਹੇਗੀ ਗੁਰੂ ਅੰਗਦ ਦੇਵ ਜੀ। ਨੈਕਸਟ ਪੁਆਇੰਟ ਦੇ ਉੱਪਰ ਆਈਏ, ਗੁਰੂ ਰਾਮਦਾਸ ਜੀ। ਗੁਰੂ ਰਾਮਦਾਸ ਜੀ ਦੇ ਨਾਮ ਤੋਂ ਹੀ ਹੈਗਾ ਆਪਣੇ ਕੋਲ ਰਾਮਦਾਸਪੁਰ, ਜਿਹਨੂੰ ਆਪਾਂ ਅੰਮ੍ਰਿਤਸਰ ਵੀ ਕਹਿੰਦੇ ਹਾਂ। ਨੈਕਸਟ ਆਪਣੇ ਕੋਲ ਹੈ ਗੁਰੂ ਅਰਜਨ ਦੇਵ ਜੀ। ਗੁਰੂ ਅਰਜਨ ਦੇਵ ਜੀ ਦੀ ਸਿਟੀ ਹੈ ਤਰਨ ਤਾਰਨ ਸਾਹਿਬ ਤੇ ਗੁਰੂ ਹਰਗੋਬਿੰਦਪੁਰ ਵਿਲੇਜ। ਦੇਖੋ ਗੁਰੂ ਘਰ ਦੇ ਨਾ ਹਰਗੋਬਿੰਦਪੁਰ ਵਿਲੇਜ ਜਿਹੜਾ ਹੈਗਾ ਆਪਣੇ ਬੇਟੇ ਦੇ ਨਾਮ ਤੋਂ ਇਹਨਾਂ ਨੇ ਇੱਕ ਵਿਲੇਜ ਦੀ ਸਥਾਪਨਾ ਕਰੀ ਸੀ, ਐਕਚੁਅਲੀ ਰੀਹੈਬਿਟੇਸ਼ਨ ਕਰੀ ਸੀ। ਇੱਕ ਪਹਿਲਾਂ ਵਿਲੇਜ ਹੁੰਦਾ ਸੀ ਰੋਹਿਲਾ, ਤਾਂ ਰੋਹਿਲਾ ਵਿਲੇਜ ਦੀ ਰੀਹੈਬਿਟੇਸ਼ਨ ਕਰਕੇ ਹਰਗੋਬਿੰਦਪੁਰ ਵਿਲੇਜ ਉਸਾਇਆ ਸੀ ਹਰਗੋਬਿੰਦ ਜੀ ਨੇ। ਦੇਖੋ ਇਧਰ ਫਸਟ 5 ਗੁਰੂਜ਼ ਨੇ, ਇਧਰ 6 to 10 ਗੁਰੂਜ਼ ਨੇ। ਇਧਰ ਫਸਟ ਗੁਰੂ ਦੀ ਹੈਗੀ ਹੈ ਕਰਤਾਰਪੁਰ, 6ਵੇਂ ਗੁਰੂ ਦੀ ਹਲਕਾ ਜਿਹਾ ਫਰਕ ਹੈ ਉਹ ਹੈ ਕਿਰਤਪੁਰ। 7ਵੇਂ ਤੇ 8ਵੇਂ ਗੁਰੂ ਸਾਹਿਬਾਨ ਜਿਹੜੇ ਹੈਗੇ ਉਹਨਾਂ ਦੀ ਕੋਈ ਵੀ ਸਿਟੀ ਇੱਥੇ ਨਹੀਂ ਹੈ। 9th ਗੁਰੂ ਗੁਰੂ ਤੇਗ ਬਹਾਦਰ ਜੀ ਆਨੰਦਪੁਰ ਸਾਹਿਬ ਹੈ, ਜਿਨ੍ਹਾਂ ਨੂੰ ਹੋਰ ਕਿਸ ਨਾਮ ਤੋਂ ਜਾਣਦੇ ਹਾਂ ਆਪਾਂ? ਚੱਕ ਨਾਨਕੀ ਜਾਂ ਮੱਖੋਪਾਲ ਵਿਲੇਜ। ਦੇਖੋ ਮੱਖੋਪਾਲ ਵਿਲੇਜ ਨੂੰ ਹੀ ਆਪਾਂ ਅੱਜ ਆਨੰਦਪੁਰ ਸਾਹਿਬ ਦੇ ਨਾਮ ਤੋਂ ਜਾਣਦੇ ਹਾਂ। ਲਾਸਟ ਗੁਰੂ ਜਿਹੜੇ ਹੈਗੇ ਸੀ ਆਪਣੇ, ਲਾਸਟ ਲਿਵਿੰਗ ਗੁਰੂ ਗੁਰੂ ਗੋਬਿੰਦ ਸਿੰਘ ਜੀ, ਤਾਂ ਉਹਨਾਂ ਦੀ ਹੈਗੀ ਸੀ ਪਾਉਂਟਾ ਸਾਹਿਬ। ਤਾਂ ਇਹ ਕੁਝ ਸਿਟੀਜ਼ ਹੈ ਨਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣੀ ਕਾਪੀਜ਼ ਉੱਪਰ ਨੋਟ ਡਾਊਨ ਕਰ ਸਕਦੇ ਹੋ, ਨੋਟਸ ਬਣਾ ਸਕਦੇ ਹੋ। ਨੈਕਸਟ ਦੇਖੀਏ, ਆਪਣੀ ਥਰਡ ਕੁਐਸਚਨ ਹੈ, ਆਨੰਦ ਕਾਰਜ ਇਜ਼ ਅ ਰਿਲੀਜੀਅਸ ਬੁੱਕ, ਇੱਕ ਧਾਰਮਿਕ ਬੁੱਕ ਹੈ ਆਨੰਦ ਕਾਰਜ, ਕੰਪਾਇਲਡ ਬਾਈ ਵਿਚ ਗੁਰੂ। ਤਾਂ ਕਿਹੜੇ ਗੁਰੂ ਸਾਹਿਬਾਨ ਦੁਆਰਾ ਲਿਖੀ ਗਈ ਹੈ ਆਨੰਦ ਕਾਰਜ? ਤਾਂ ਉਹ ਆਪਣੇ ਕੋਲ ਲਿਖੀ ਗਈ ਹੈ ਗੁਰੂ ਅਮਰਦਾਸ ਜੀ ਦੁਆਰਾ। ਤਾਂ ਗੁਰੂ ਅਮਰਦਾਸ ਜੀ ਦਾ ਆਨਸਰ ਹੈਗਾ ਬੀ ਆਪਸ਼ਨ ਆਏਗੀ। ਨੈਕਸਟ ਹੈ, ਹੂਜ਼ ਹਾਇਮਸ ਆਰ ਮੈਕਸਿਮਮ ਇਨ ਗੁਰੂ ਗ੍ਰੰਥ ਸਾਹਿਬ। ਦੇਖੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਹਿਲੀ ਗੱਲ ਤਾਂ ਕਿੰਨੇ ਗੁਰੂਆਂ ਦੀ ਬਾਣੀ ਸ਼ਾਮਿਲ ਹੈ?
ਫਸਟ ਟੂ ਲਾ ਕੇ ਫਾਈਵ ਮਤਲਬ ਪਹਿਲੇ ਪੰਜ ਗੁਰੂ ਤੇ ਨਾਈਨਥ ਗੁਰੂ ਗੁਰੂ ਤੇਗ ਬਹਾਦੁਰ ਜੀ, ਉਹਨਾਂ ਦੀ ਬਾਣੀਆਂ ਸ਼ਾਮਿਲ ਹੈ। ਤਾਂ ਕੁਸ਼ਚਨ ਇੱਥੇ ਇਹ ਪੁੱਛਿਆ ਗਿਆ ਉਹ ਬਾਣੀਆਂ ਦੇ ਵਿੱਚ ਕਿਹੜੇ ਗੁਰੂ ਸਾਹਿਬਾਨ ਅਜੇ ਹੈ ਜਿਨ੍ਹਾਂ ਦੀ ਸਭ ਤੋਂ ਜ਼ਿਆਦਾ ਬਾਣੀਆਂ ਨੇ। ਤਾਂ ਉਹ ਆਪਣੇ ਕੋਲ ਹੈਗੇ ਨੇ ਗੁਰੂ ਅਰਜਨ ਦੇਵ ਜੀ, ਤਾਂ ਇਹਦਾ ਆਂਸਰ ਰਹੇਗਾ ਸੀ। ਤਾਂ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਹੈ ਗੁਰੂ ਅਰਜਨ ਦੇਵ ਜੀ ਦੀ ਕਿੰਨੀਆਂ ਬਾਣੀਆਂ ਇਹਦਾ ਵਿੱਚ ਹੈਗੀਆਂ। ਨੈਕਸਟ ਹੈ ਭਾਈ ਬੁੱਢਾ ਜੀ। ਭਾਈ ਬੁੱਢਾ ਜੀ ਜਿਹੜੇ ਪਹਿਲੇ ਗ੍ਰੰਥੀ ਆ ਚੁੱਕੇ ਨੇ ਆਪਣੇ ਹਰਿਮੰਦਰ ਸਾਹਿਬ ਦੇ, ਤਾਂ ਉਹਨਾਂ ਦੀ ਜਿਹੜੀ ਡੈਥ ਹੋਈ ਸੀ ਉਹ ਡੈਥ ਕਿਹੜੇ ਗੁਰੂ ਦੇ ਟਾਈਮ ਤੇ ਹੋਈ ਸੀ ਇਹ ਪੁੱਛਿਆ ਗਿਆ। ਤਾਂ ਆਪਣੇ ਕੋਲ ਗੁਰੂ ਹਰਗੋਬਿੰਦ ਜੀ ਹੈ ਛੇਵੇਂ ਗੁਰੂ, ਉਹਨਾਂ ਦੇ ਟਾਈਮ ਤੇ ਇਹਨਾਂ ਦੀ ਡੈਥ ਹੋਈ ਸੀ, ਤਾਂ ਆਂਸਰ ਰਹੇਗਾ ਏ। ਨੈਕਸਟ ਚਲੀਏ ਵਿਚ ਗੁਰੂ ਕੰਸਟਰਕਟਡ ਦੀ ਆਯੁਰਵੈਦਿਕ ਸੈਂਟਰ। ਦੇਖੋ ਆਯੁਰਵੈਦਿਕ ਸੈਂਟਰ ਕਿਰਤਪੁਰ ਦੇ ਵਿੱਚ ਕਿਹੜੇ ਗੁਰੂ ਜੀ ਦੁਆਰਾ ਬਣਾਇਆ ਗਿਆ, ਤਾਂ ਇਹਦਾ ਆਂਸਰ ਆਪਣੇ ਕੋਲ ਹੈਗਾ ਗੁਰੂ ਹਰ ਰਾਏ ਜੀ। ਤੁਸੀਂ ਯਾਦ ਕਰਨਾ ਹੈ ਆਯੁਰਵੈਦਿਕ ਸੈਂਟਰ, ਦੇਖੋ ਡਾਕਟਰਸ ਦੇ ਨਾਮ ਤੋਂ ਬਣਾ ਸਕਦੇ ਹਾਂ ਹਨਾ, ਤਾਂ ਡਾਕਟਰ ਕੀ ਦਿੰਦੇ ਆ, ਸਲਾਹ ਦਿੰਦੇ ਆ, ਤਾਂ ਕਿਹੜੇ ਗੁਰੂ ਜੀ ਅਜੇ ਆ ਜਿਨ੍ਹਾਂ ਦੇ ਨਾਮ ਵਿੱਚ ਸਲਾਹ ਵਾਲਾ ਵਰਡ ਆ ਰਿਹਾ, ਰਾਏ ਜੀ ਆ ਰਿਹਾ, ਤੇ ਜਿਹੜੇ ਰਾਏ ਦੇਣਗੇ ਉਹ ਡਾਕਟਰ ਹੋਣਗੇ, ਦੈਟ ਮੀਨਸ ਉਹ ਰਾਏ ਵਾਲਾ ਕੰਮ ਇਹਨਾਂ ਨੇ ਕਰਿਆ ਹੋਇਆ ਆਯੁਰਵੈਦਿਕ ਸੈਂਟਰ ਖੋਲਿਆ ਸੀ ਕਿਰਤਪੁਰ ਦੇ ਵਿੱਚ। ਤਾਂ ਇਹਦਾ ਆਂਸਰ ਆਪਣੇ ਕੋਲ ਰਹੇਗਾ ਸੀ ਗੁਰੂ ਹਰ ਰਾਏ ਜੀ। ਨੈਕਸਟ ਕੁਸ਼ਚਨ ਆਪਣੇ ਕੋਲ ਹੈਗਾ ਵਿਚ ਗੁਰੂ ਵਾਸ ਆਲਸੋ ਨੋਨ ਐਜ਼ ਹਿੰਦ ਦੀ ਚਾਦਰ, ਕਿਹੜੇ ਗੁਰੂ ਸਾਹਿਬਾਨ ਹੈ ਜਿਹਨਾਂ ਨੂੰ ਹਿੰਦ ਦੀ ਚਾਦਰ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਤੋਂ ਆਪਣੇ ਕੋਲ ਗੁਰੂ ਹੈਗਾ ਨਾਈਨਥ ਗੁਰੂ ਆਪਣੇ ਗੁਰੂ ਤੇਗ ਬਹਾਦੁਰ ਜੀ, ਉਹ ਆਏਗਾ ਆਪਣਾ ਆਪਸ਼ਨ ਡੀ। ਨੈਕਸਟ ਹੈ ਆਫਟਰ ਦੀ ਐਗਜ਼ੀਕਿਊਸ਼ਨ, ਐਗਜ਼ੀਕਿਊਸ਼ਨ ਤੋਂ ਬਾਅਦ ਗੁਰੂ ਤੇਗ ਬਹਾਦੁਰ ਜੀ ਜਿਹੜਾ ਸਿਰ ਹੈਗਾ ਸੀ ਹੈਡ ਸੀ ਜਿਹੜਾ ਕਿ ਆਪਾਂ ਸੁਣਿਆ ਹੋਇਆ, ਆਪਾਂ ਨੂੰ ਪਤਾ ਸਭ ਨੂੰ, ਚਾਂਦਨੀ ਚੌਕ ਤੇ ਉਹਨਾਂ ਨੂੰ ਜਲਾਲੂਦੀਨ ਦੁਆਰਾ ਬੀਹੈਡਿਡ ਕਰ ਦਿੱਤਾ ਗਿਆ ਸੀ, ਤਾਂ ਉਹ ਜਿਹੜਾ ਹੈਡ ਸੀ ਉਹ ਕਿਹੜੇ ਪਰਸਨ ਦੁਆਰਾ ਲੈ ਕੇ ਜਾਇਆ ਗਿਆ ਸੀ, ਮਤਲਬ ਉਹਨਾਂ ਨੂੰ ਹੈਡ ਜਿਹੜਾ ਸੀ ਉਹ ਕਿਹੜਾ ਪਰਸਨ ਆਪਣੇ ਨਾਲ ਲੈ ਗਏ ਸੀ। ਤਾਂ ਆਪਣੇ ਕੋਲ ਆਪਸ਼ਨਾਂ ਹੈਗੀਆਂ ਇਹ ਹੈ ਭਾਈ ਬੁੱਢਾ ਜੀ, ਲਖੀ ਸ਼ਾਹ ਵੰਜਾਰਾ ਤੇ ਭਾਈ ਜੈਤਾ ਜੀ ਤੇ ਮੱਖਣ ਸ਼ਾਹ ਲੋਬਾਨਾ। ਦੇਖੋ ਮੱਖਣ ਸ਼ਾਹ ਲੋਬਾਨਾ ਤਾਂ ਆਪਾਂ ਕੱਲ ਵੀ ਸੁਣਿਆ ਸੀ, ਤਾਂ ਇਹਦਾ ਆਂਸਰ ਆਪਣੇ ਕੋਲ ਰਹੇਗਾ ਸੀ ਭਾਈ ਜੈਤਾ। ਨੈਕਸਟ ਹੈ ਮੋਸਟ ਇੰਪੋਰਟੈਂਟ ਕੁਸ਼ਚਨ ਬਣਦਾ ਹੈ ਸਿੱਖਾਂ ਦੀ ਹਿਸਟਰੀ ਤੋਂ, ਬਚਿੱਤਰ ਨਾਟਕ ਇਜ਼ ਅ ਆਟੋਬਾਇਓਗ੍ਰਾਫੀ ਆਫ ਵਿਚ ਗੁਰੂ, ਜਿਹੜੇ ਬਚਿੱਤਰ ਨਾਟਕ ਹੈ ਉਹ ਆਟੋਬਾਇਓਗ੍ਰਾਫੀ ਹੈ ਕਿਹੜੇ ਗੁਰੂ ਜੀ ਦੀ ਹੈ, ਉਹ ਹੈਗੇ ਨੇ ਆਪਣੇ ਜਿਹੜੇ ਲਾਸਟ ਲਿਵਿੰਗ ਗੁਰੂ ਕਹਿੰਦੇ ਆਪਾਂ ਜਿਹਨਾਂ ਨੂੰ, ਤਾਂ ਗੁਰੂ ਗੋਬਿੰਦ ਸਿੰਘ ਜੀ, ਤਾਂ ਇਹਦਾ ਆਂਸਰ ਰਹੇਗਾ ਬੀ ਆਪਣੇ ਕੋਲ। ਨੈਕਸਟ ਹੈ ਦਸ਼ਮ ਗ੍ਰੰਥ ਵਾਸ ਰਿਟਨ ਬਾਏ ਵਿਚ ਅਮੰਗ ਦ ਫੋਲੋਇੰਗ ਪਰਸਨ। ਦੇਖੋ ਇਹ ਕਾਫੀ ਵਾਰੀ ਕਾਫੀ ਸਟੂਡੈਂਟਸ ਦੇ ਦਿਮਾਗ ਵਿੱਚ ਕਨਫਿਊਜ਼ਨ ਰਹਿੰਦੀ ਹੈ, ਦਸ਼ਮ ਗ੍ਰੰਥ ਹੈ ਤਾਂ ਸ਼ਾਇਦ ਦਸਵੇਂ ਗੁਰੂ ਜੀ ਨੇ ਲਿਖਿਆ ਹੋਵੇ, ਲੇਕਿਨ ਇਹ ਦਸਵੇਂ ਗੁਰੂ ਜੀ ਦੁਆਰਾ ਨਹੀਂ ਲਿਖਿਆ ਗਿਆ, ਬਟ ਐਕਚੁਅਲ ਦੇ ਵਿੱਚ ਇਹ ਮੋਸਟ ਇੰਪੋਰਟੈਂਟ ਕੁਸ਼ਚਨ ਬਣਦਾ ਹੈ ਆਪਣੀ ਪੰਜਾਬ ਹਿਸਟਰੀ ਦੇ ਵਿੱਚ, ਤੇ ਕਾਫੀ ਵਾਰੀ ਰਿਪੀਟ ਹੋਇਆ ਪੰਜਾਬ ਐਗਜ਼ਾਮਸ ਦੇ ਵਿੱਚ। ਤਾਂ ਦਸ਼ਮ ਗ੍ਰੰਥ ਜਿਹੜਾ ਹੈਗਾ ਸੀ ਉਹ ਕੰਪਾਈਲ ਕਰਿਆ ਸੀ ਭਾਈ ਮਨੀ ਸਿੰਘ ਜੀ ਨੇ, ਤਾਂ ਇਹਦਾ ਆਂਸਰ ਰਹੇਗਾ ਸੀ ਭਾਈ ਮਨੀ ਸਿੰਘ। ਨੈਕਸਟ ਦੇਖੋ ਆਪਾਂ ਨੂੰ ਪਤਾ ਆਪਣੇ ਇੰਡੀਆ ਦੇ ਵਿੱਚ ਕੋਰੋਨਾ ਵਾਇਰਸ ਬਹੁਤ ਜ਼ਿਆਦਾ ਫੈਲ ਚੁੱਕਿਆ ਹੈ, ਤਾਂ ਕੋਰੋਨਾ ਵਾਇਰਸ ਤੋਂ ਬਚਣ ਲਈ ਇੱਕ ਹੀ ਸੋਲੂਸ਼ਨ ਹੈਗਾ ਜੋ ਆਪਣੇ ਇੰਡੀਆ ਦੇ ਵਿੱਚ ਜਾਂ ਫਿਰ ਆਲ ਓਵਰ ਵਰਲਡ ਦੇ ਵਿੱਚ ਚੱਲ ਰਿਹਾ, ਦੈਟ ਇਜ਼ ਲੋਕਡਾਊਨ। ਆਪਣੇ ਘਰ ਦੇ ਵਿੱਚ ਰਹੋ ਤੇ ਸੇਫ ਰਹੋ। ਦੇਖੋ ਕਾਫੀ ਹੀ ਇੱਕ ਸਪੀਡ ਨਾਲ ਬਹੁਤ ਜ਼ਿਆਦਾ ਵਾਇਰਸ ਵੱਧ ਰਿਹਾ, ਆਪਣੇ ਪੂਰੇ ਵਰਲਡ ਲੈਵਲ ਤੇ ਅਗਰ ਆਪਾਂ ਦੇਖੀਏ ਤਾਂ ਟੋਟਲ ਕੋਰੋਨਾ ਵਾਇਰਸ ਦੇ 7,22,000 ਦੇ ਅਰਾਊਂਡ ਕੇਸ ਆ ਚੁੱਕੇ ਹੈ, ਜੋ ਕਿ ਬਹੁਤ ਜ਼ਿਆਦਾ ਨੇ, ਤੇ ਟੋਟਲ 33,900%, ਮਤਲਬ ਆਪਾਂ ਅਪਰੋਕਸੀਮੇਟ ਕਹਿ ਸਕਦੇ ਹਾਂ 34,000 ਦੀ ਡੈਥ ਹੋ ਚੁੱਕੀ ਹੈ, ਤੇ ਕਾਫੀ ਪਰਸਨ ਰਿਕਵਰ ਵੀ ਹੋ ਚੁੱਕੇ ਹਨ ਨੋ ਡਾਊਟ। ਬਟ ਸਭ ਤੋਂ ਜ਼ਿਆਦਾ ਕੇਸਿਸ ਜਿਹੜੇ ਦਿਖਾਈ ਦੇਣ ਨੂੰ ਮਿਲ ਰਿਹਾ ਉਹ USA ਦੇ ਵਿੱਚ ਮਿਲ ਰਿਹਾ, ਜੋ ਕਿ 1,42,000 ਹੈ, ਤੇ ਜਿਹੜਾ ਕਿ ਗਿਣਤੀ ਦਿਨੋ ਦਿਨ ਵੱਧਦੀ ਜਾ ਰਹੀ ਹੈ, ਅਲੱਗ ਅਲੱਗ ਏਰੀਆਜ਼ ਦੇ ਵਿੱਚ ਵੱਧਦੀ ਜਾ ਰਹੀ ਹੈ। ਅਗਰ ਮੈਂ ਆਪਣੇ ਇੰਡੀਆ ਦੀ ਗੱਲ ਕਰਾਂ, ਇੰਡੀਆ ਦੇ ਵਿੱਚ ਅੱਜ 30 ਮਾਰਚ ਨੂੰ ਟੋਟਲ 1,153 ਦੇ ਅਰਾਊਂਡ ਕੇਸ ਹੋ ਚੁੱਕੇ ਨੇ, ਜਿਨ੍ਹਾਂ ਦੇ ਵਿੱਚੋਂ ਅਪਰੋਕਸੀਮੇਟ ਆਪਾਂ ਕਹਿ ਦਈਏ 28% ਜਾਂ 25% ਦੇ ਅਰਾਊਂਡ ਡੈਥ ਵੀ ਹੋ ਚੁੱਕੀ ਹੈ। ਅਗਰ ਪੰਜਾਬ ਦੇ ਵਿੱਚ ਦੇਖੀਏ ਤਾਂ 38 ਕੇਸਿਸ ਆਪਣੇ ਪੰਜਾਬ ਦੇ ਵਿੱਚ ਹੈ, ਜਿਨ੍ਹਾਂ ਦੇ ਵਿੱਚੋਂ ਕਿਹਾ ਜਾ ਰਿਹਾ 1% ਦੀ ਡੈਥ ਵੀ ਹੋ ਚੁੱਕੀ ਹੈ। ਠੀਕ ਹੈ, ਤਾਂ ਜਿੰਨਾ ਵੀ ਹੋ ਸਕਦਾ ਆਪਣੇ ਘਰ ਦੇ ਵਿੱਚ ਬਣੇ ਰਹੋ। ਤੁਹਾਡੇ ਆਸ ਪਾਸ ਕੁਛ ਇਹੋ ਜਿਹੇ ਕਾਰਗਰ ਤੁਹਾਨੂੰ ਦਿਖਾਈ ਦਿੰਦੇ ਆ ਜਿਹੜੇ ਕਿ ਬਹੁਤ ਜ਼ਿਆਦਾ ਮਜਬੂਰ ਨੇ ਜਾਂ ਜਿਨ੍ਹਾਂ ਦਾ ਸਰਦਾ ਨਹੀਂ ਗਾ, ਤਾਂ ਉਹਨਾਂ ਨੂੰ ਤੁਸੀਂ ਸਮਾਨ ਪਹੁੰਚਾਉਂਦੇ ਰਹੋ। ਆਪਣੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਵੀ ਇੱਕ ਸਕੀਮ ਸਟਾਰਟ ਕਰੀ ਹੈ, ਉਹ ਇੱਕ ਉਹਨਾਂ ਨੇ ਅਕਾਊਂਟ ਵੀ ਸਟਾਰਟ ਕਰਿਆ PM ਕੇਅਰਸ, ਉਹਨਾਂ ਨੇ ਸਟਾਰਟ ਕਰਿਆ PM ਕੇਅਰ ਫੰਡ। ਮਤਲਬ ਕੋਈ ਪਰਸਨ ਘਰੇ ਬੈਠੇ UPI ਟ੍ਰਾਂਜੈਕਸ਼ਨ ਦੇ ਥਰੂ ਜਾਂ ਆਨਲਾਈਨ ਟ੍ਰਾਂਸਫਰ ਕਰਨਾ ਚਾਹੁੰਦਾ ਹੈ, ਆਪਣੀ ਇੱਛਾ ਦੇ ਅਨੁਸਾਰ ਉਹ ਪੈਸੇ ਵੀ ਟ੍ਰਾਂਸਫਰ ਕਰ ਸਕਦਾ ਹੈ। ਠੀਕ ਹੈ, ਤਾਂ ਚਲੋ ਨੈਕਸਟ ਕੁਸ਼ਚਨ ਤੇ ਆਪਾਂ ਕੰਟੀਨਿਊ ਕਰਦੇ ਹਾਂ। ਵਟ ਵਾਜ਼ ਦਾ ਸੀਕੁਐਂਸ ਆਫ ਉਦਾਸੀਸ ਟ੍ਰੈਵਲਿੰਗ ਵਿਦ ਮਰਦਾਨਾ ਆਫ ਗੁਰੂ ਨਾਨਕ ਦੇਵ ਜੀ ਅਕੋਰਡਿੰਗ ਟੂ ਡਾਇਰੈਕਸ਼ਨ। ਦੇਖੋ ਆਪਣਾ ਨੂੰ ਪਤਾ ਹੈ ਜਿਹੜੇ ਗੁਰੂ ਨਾਨਕ ਦੇਵ ਜੀ ਹੈਗੇ ਸੀ ਉਹਨਾਂ ਨੇ ਉਦਾਸੀਆਂ ਕਰੀਆਂ ਸੀ, ਕੁਛ ਉਦਾਸੀਆਂ ਕਰੀਆਂ ਜਿਹਨੂੰ ਆਪਾਂ ਟ੍ਰੈਵਲਿੰਗ ਕਹਿੰਦੇ ਹਾਂ, ਟ੍ਰੈਵਲਿੰਗ ਦੇ ਨਾਲ ਕਰੀਆਂ ਸੀ, ਮਰਦਾਨਾ ਜੀ ਨਾਲ ਕਰੀਆਂ ਸੀ। ਤੇ ਮਰਦਾਨਾ ਜੀ ਆਪਾਂ ਕੱਲ ਵੀ ਸੁਣਿਆ ਸੀ ਕਿਹੜਾ ਮਿਊਜ਼ੀਕਲ ਇੰਸਟਰੂਮੈਂਟ ਯੂਜ਼ ਕਰਦੇ ਸੀ, ਤਾਂ ਉਹ ਕਰਦੇ ਸੀ ਰਬਾਬ। ਰਬਾਬ ਕਿਹੜੀ ਕੰਟਰੀ ਦਾ ਮਿਊਜ਼ੀਕਲ ਇੰਸਟਰੂਮੈਂਟ ਐਟ ਪ੍ਰੈਜੈਂਟ ਹੈਗਾ, ਉਹ ਹੈ ਅਫਗਾਨਿਸਤਾਨ ਦਾ। ਤਾਂ ਇੱਥੇ ਪੁੱਛਿਆ ਗਿਆ ਸੀਕੁਐਂਸ ਕੀ ਹੈ ਉਦਾਸੀਆਂ ਦੀ। ਦੇਖੋ ਚਾਰ ਆਪਣੇ ਕੋਲ ਡਾਇਰੈਕਸ਼ਨ ਹੈਗੀਆਂ, ਨੌਰਥ ਸਾਊਥ ਈਸਟ ਵੈਸਟ, ਨੌਰਥ ਈਸਟ ਵੈਸਟ ਸਾਊਥ ਈਸਟ ਸਾਊਥ ਵੈਸਟ ਨੌਰਥ ਈਸਟ ਸਾਊਥ ਨੌਰਥ ਵੈਸਟ। ਕਾਫੀ ਕਨਫਿਊਜ਼ਿੰਗ ਰਹਿੰਦਾ ਹੈ, ਲੇਕਿਨ ਇਹ ਕਾਫੀ ਈਜ਼ੀ ਹੈ ਯਾਦ ਕਰਨਾ, ਕਾਫੀ ਈਜ਼ੀ ਹੈ। ਈਜ਼ੀ ਕਿਵੇਂ? ਈਜ਼ੀ ਨਾਓ। ਦੇਖੋ ਈਜ਼ੀ ਨਾਓ ਨਾਲ ਤੁਸੀਂ ਯਾਦ ਕਰ ਸਕਦੇ ਹੋ, ਹੁਣ ਇਹ ਬਹੁਤ ਹੀ ਆਸਾਨ ਹੋ ਗਿਆ ਯਾਦ ਕਰਨਾ। ਈਜ਼ੀ ਨਾਓ ਦੇ ਵਿੱਚ
ਇਹਦਾ ਮਤਲਬ ਆ ਚਾਰ ਡਾਇਰੈਕਸ਼ਨ ਹੈਗੀਆਂ। ਸਭ ਤੋਂ ਪਹਿਲਾਂ ਈਸਟ ਵਿੱਚ ਗਏ ਸੀ, ਫਿਰ ਸਾਊਥ ਵਾਲੀ ਡਾਇਰੈਕਸ਼ਨ ਦੇ ਵਿੱਚ ਗਏ ਸੀ, ਫਿਰ ਨੌਰਥ ਦੇ ਵਿੱਚ ਗਏ ਸੀ, ਫਿਰ ਵੈਸਟ ਦੇ ਵਿੱਚ ਗਏ ਸੀ। ਤਾਂ ਇਹਨਾਂ ਦੇ ਅਕੋਰਡਿੰਗ ਆਪਣੀ ਆਪਸ਼ਨ ਜਿਹੜੀ ਬਣੇਗੀ ਉਹ ਆਪਸ਼ਨ ਬਣੇਗੀ ਡੀ, ਤਾਂ ਡੀ ਇਹਦਾ ਆਂਸਰ ਰਹੇਗਾ, ਕਰੈਕਟ। ਨੈਕਸਟ ਕੁਐਸਚਨ ਤੇ ਕੰਟੀਨਿਊ ਕਰਦੇ ਹਾਂ ਪਲੀਜ਼। ਅੱਗੇ ਹੈ ਵਿਚ ਆਫ ਦ ਫੋਲੋਇੰਗ ਵਾਜ਼ ਨੋਟ ਕਵਰਡ ਅੰਡਰ ਦੀ ਟੀਚਿੰਗਸ ਆਫ ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਦੇਵ ਜੀ ਜਿੰਨੀਆਂ ਵੀ ਟੀਚਿੰਗਸ ਹੈਗੀਆਂ ਸੀ, ਜਿੰਨੇ ਵੀ ਉਪਦੇਸ਼ ਹੈਗੇ ਸੀ, ਉਹ ਉਪਦੇਸ਼ਾਂ ਦੇ ਵਿੱਚ ਚਾਰਾਂ ਦੇ ਵਿੱਚੋਂ ਐਜੀ ਕਿਹੜੀ ਚੀਜ਼ ਹੈ ਜਿਹੜੀ ਕਵਰ ਨਹੀਂ ਹੁੰਦੀ, ਨੋਟ ਕਵਰਡ ਕਿਹਾ ਗਿਆ ਤਾਂ ਜਿਹੜੀ ਕਵਰ ਨਹੀਂ ਹੁੰਦੀ। ਦੇਖੋ ਪਹਿਲਾ ਹੈਗਾ ਬਿਲੀਵ ਇਨ ਵਨ ਗੋਡ, ਉਹਨਾਂ ਨੇ ਕਿਹਾ ਸੀ ਇੱਕੋ ਹੀ ਪਰਮਾਤਮਾ ਦੇ ਵਿੱਚ ਵਿਸ਼ਵਾਸ ਕਰੋ। ਸੈਕਿੰਡ ਹੈਗਾ ਦਾ ਗੁਰੂ, ਦਾ ਗੁਰੂ ਬੋਲੇ ਤੋਂ ਹਰੇਕ ਪਰਸਨ ਦਾ ਆਪਦੀ ਲਾਈਫ ਦੇ ਵਿੱਚ ਇੱਕ ਗੁਰੂ ਹੋਣਾ ਜ਼ਰੂਰੀ ਹੈ। ਡੀ ਆਪਸ਼ਨ ਹੈ ਕਾਸਟਲੈਸ ਸੋਸਾਇਟੀ, ਮਤਲਬ ਸੋਸਾਇਟੀ ਦੇ ਵਿੱਚ ਕੋਈ ਵੀ ਕਾਸਟ ਨਹੀਂ ਹੋਣੀ ਚਾਹੀਦੀ, ਸਾਰੇ ਪਰਸਨ ਜਿਹੜੇ ਹੈਗੇ ਆ ਉਹ ਪਰਮਾਤਮਾ ਦੇ ਬਣਾਏ ਹੋਏ ਆ, ਤਾਂ ਸਾਰੇ ਦੇ ਸਾਰੇ ਇਕੁਅਲ ਹੈ, ਕੋਈ ਵੀ ਕਾਸਟ ਨਹੀਂ ਰਹੇਗੀ। ਇਹ ਤਿੰਨ ਚੀਜ਼ਾਂ ਤਾਂ ਗੁਰੂ ਜੀ ਨੇ ਕਹੀਆਂ ਸੀ, ਮਤਲਬ ਗੁਰੂ ਜੀ ਦੀ ਟੀਚਿੰਗਸ ਦੇ ਵਿੱਚ ਮੈਂਸ਼ਨ ਕਰੀਆਂ ਗਈਆਂ ਨੇ। ਅਗਰ ਆਪਾਂ ਦੇਖੀਏ ਸੀ ਆਪਸ਼ਨ ਬਿਲੀਵ ਇਨ ਟੈਂਪਲਸ, ਮਤਲਬ ਮੰਦਿਰ ਮਸਜਿਦਾਂ ਦੇ ਵਿੱਚ ਵਿਸ਼ਵਾਸ ਕਰੋ, ਤਾਂ ਮੰਦਿਰ ਮਸਜਿਦ ਦੇ ਵਿਸ਼ਵਾਸ ਕਰਨਾ ਉਹ ਗੁਰੂ ਜੀ ਨੇ ਨਹੀਂ ਮੈਂਸ਼ਨ ਕਰਿਆ। ਇਹਦਾ ਆਂਸਰ ਆਪਣੇ ਕੋਲ ਰਹੇਗਾ ਸੀ, ਬਿਕੋਜ਼ ਇੱਥੇ ਉਹਨਾਂ ਨੇ ਪੁੱਛਿਆ ਸੀ ਕਿਹੜੀ ਟੀਚਿੰਗ ਗੁਰੂ ਜੀ ਦੀ ਨਹੀਂ ਕਵਰ ਹੁੰਦੀ, ਤਾਂ ਚਾਰਾਂ ਦੇ ਵਿੱਚੋਂ ਸੀ ਆਪਸ਼ਨ ਜਿਹੜਾ ਹੈਗਾ ਉਹ ਇਹਦਾ ਆਂਸਰ ਹੈ। ਨੈਕਸਟ ਆਪਣੇ ਕੋਲ ਹੈਗਾ 13ਵਾਂ ਕੁਐਸਚਨ, ਵਿਚ ਮੁਗਲ ਰੂਲਰ ਵਾਸ ਕੰਟੈਂਪਰੇਰੀ ਟੂ ਗੁਰੂ ਅਰਜਨ ਦੇਵ ਜੀ। ਗੁਰੂ ਅਰਜਨ ਦੇਵ ਜੀ ਦੇ ਕੰਟੈਂਪਰੇਰੀ, ਕੰਟੈਂਪਰੇਰੀ ਹੁੰਦਾ ਸਮਕਾਲੀ, ਸਮਕਾਲੀਨ ਕਿਹੜਾ ਪਰਸਨ ਸੀ। ਦੇਖੋ ਜੀ ਮੈਂ ਕੱਲ ਵੀ ਦੱਸਿਆ ਸੀ ਜਦੋਂ ਆਪਣੇ ਪੰਜਾਬ ਦੇ ਵਿੱਚ ਸਿੱਖ ਗੁਰੂ ਜੀ ਹਿਸਟਰੀ ਚੱਲ ਰਹੀ ਹੈ, ਨਾਲ ਨਾਲ ਮੈਡੀਵਲ ਹਿਸਟਰੀ, ਇੰਡੀਆ ਹਿਸਟਰੀ ਦੇ ਵਿੱਚ ਆਈਏ, ਤਾਂ ਮੁਗਲ ਸ਼ਾਸਕ ਚੱਲ ਰਿਹਾ, ਤਾਂ ਮੁਗਲ ਸ਼ਾਸਕ ਉਸ ਟਾਈਮ ਕੌਣ ਸੀ। ਦੇਖੋ ਆਪਾਂ ਨੂੰ ਪਤਾ ਹੈ ਗੁਰੂ ਅਰਜਨ ਦੇਵ ਜੀ ਨੂੰ ਐਗਜੀਕਿਊਟ ਕਿਹਨਾਂ ਨੇ ਕਰਵਾਇਆ ਸੀ, ਕਿਹੜੇ ਮੁਗਲ ਐਮਪਾਇਰ ਨੇ ਕਰਵਾਇਆ ਸੀ, ਤਾਂ ਜਹਾਂਗੀਰ ਨੇ ਕਰਵਾਇਆ ਸੀ। ਮਤਲਬ ਜਹਾਂਗੀਰ ਤਾਂ ਪੱਕਾ ਆਏਗਾ, ਮਤਲਬ ਆਪਣੇ ਕੋਲ ਇੱਥੇ ਆਪਸ਼ਨਸ ਦੋ ਪਈਆਂ ਨੇ ਡੀ ਤੇ ਸੀ। ਲੇਕਿਨ ਜਹਾਂਗੀਰ ਤੋਂ ਪਹਿਲਾਂ ਜਿਹੜਾ ਪਰਸਨ ਸੀ ਅਕਬਰ, ਤੁਸੀਂ ਇਹ ਵੀ ਸੁਣਿਆ ਹੋਏਗਾ ਜਦੋਂ ਗੁਰੂ ਅਰਜਨ ਦੇਵ ਜੀ ਜਦੋਂ ਇਹਨਾਂ ਨੇ ਆਦਿ ਗ੍ਰੰਥ ਲਿਖਿਆ ਸੀ ਤਾਂ ਅਕਬਰ ਇਹਨਾਂ ਦੇ ਦਰਬਾਰ ਦੇ ਵਿੱਚ ਆਇਆ ਸੀ ਉਹ ਆਦਿ ਗ੍ਰੰਥ ਦੀ ਵਰਡਿੰਗ ਨੂੰ ਸੁਣਨ ਵਾਸਤੇ। ਦੈਟ ਮੀਨਸ ਇਹ ਵੀ ਆਪਾਂ ਨੂੰ ਸ਼ਿਓਰ ਹੈ ਗੁਰੂ ਅਰਜਨ ਦੇਵ ਜੀ ਦੇ ਟਾਈਮ ਤੇ ਅਕਬਰ ਤੇ ਜਹਾਂਗੀਰ ਦੋਨੋਂ ਸੀ। ਇਹਦਾ ਆਂਸਰ ਬਣੇਗਾ ਸੀ, ਮਤਲਬ ਅਕਬਰ ਦੇ ਟਾਈਮ ਤੱਕ ਆਪਣੇ ਸਿੱਖਾਂ ਦੇ ਜਿਹੜੇ ਲਿੰਕ ਹੈਗੇ ਸੀ ਉਹ ਕਾਫੀ ਅੱਛੇ ਸੀ, ਮਤਲਬ ਆਪਾਂ ਨੋਰਮਲ ਕਹਿ ਸਕਦੇ ਹਾਂ ਕਾਫੀ ਅੱਛੇ ਲਿੰਕ ਸੀ। ਲੇਕਿਨ ਅਕਬਰ ਤੋਂ ਬਾਅਦ ਜੋ ਜਹਾਂਗੀਰ ਗੱਦੀ ਤੇ ਬੈਠਾ ਸੀ, ਤਾਂ ਜਹਾਂਗੀਰ ਤੋਂ ਬਾਅਦ ਆਪਣੇ ਸਿੱਖਾਂ ਦੇ ਮੁਗਲਸ ਨਾਲ ਜਿਹੜੇ ਲਿੰਕ ਆਊਟ ਸੀਗੇ ਉਹ ਵਿਗੜਨੇ ਸਟਾਰਟ ਹੋਏ ਸੀ। ਇਹਦਾ ਆਂਸਰ ਰਹੇਗਾ ਸੀ, ਮਤਲਬ ਆਪਣੇ ਕੋਲ ਗੁਰੂ ਅਰਜਨ ਦੇਵ ਜੀ ਦੇ ਟਾਈਮ ਤੇ ਦੋ ਪਰਸਨ ਸਮਕਾਲੀਨ ਸੀ, ਅਕਬਰ ਤੇ ਜਹਾਂਗੀਰ। ਨੈਕਸਟ ਆਈਏ 10-1 ਸਿਸਟਮ। ਸਭ ਨੂੰ ਪਤਾ 10-1 ਸਿਸਟਮ ਕੀ ਹੁੰਦਾ, ਉਹ ਕਿਹੜੇ ਗੁਰੂ ਦੁਆਰਾ ਸਟਾਰਟ ਕਰਿਆ ਗਿਆ ਸੀ। ਤਾਂ ਜਿਹੜੇ ਆਪਣੇ 10-1 ਸਿਸਟਮ ਹੈ, ਦੇਖੋ 10-1 ਮਤਲਬ ਆਪਣੀ ਸੈਲਰੀ ਦਾ 10ਵਾਂ ਹਿੱਸਾ, ਤਾਂ 10 ਤੋਂ ਤੁਸੀਂ ਹਾਫ ਕਰੋਗੇ ਤਾਂ 5 ਬਣੇਗਾ। ਤਾਂ ਜਿਹੜੇ ਆਪਣੇ 5ਵੇਂ ਗੁਰੂ ਸੀ ਉਹ ਸੀ ਆਪਣੇ ਕੋਲ ਗੁਰੂ ਅਰਜਨ ਦੇਵ ਜੀ, ਉਹਨਾਂ ਦੇ ਦੁਆਰਾ ਸਟਾਰਟ ਕੀਤਾ ਗਿਆ ਸੀ, ਤਾਂ ਇਹਦਾ ਆਂਸਰ ਰਹੇਗਾ ਬੀ, ਗੁਰੂ ਅਰਜਨ ਦੇਵ ਜੀ। ਨੈਕਸਟ ਦੇ ਉੱਪਰ ਆਈਏ, ਵਿਚ ਗੁਰੂ ਇਜ਼ ਆਲਸੋ ਨੋਨ ਐਸ ਬਾਲ ਗੁਰੂ ਜਾਂ ਬਾਲ ਪ੍ਰੀਤਮ। ਦੇਖੋ ਜਿਹੜੀ ਸਭ ਤੋਂ ਘੱਟ ਉਮਰ ਦੇ ਵਿੱਚ ਗੁਰੂ ਸਾਹਿਬਾਨ ਗੱਦੀ ਤੇ ਬੈਠੇ ਸੀ, ਸਿਰਫ 5 ਸਾਲ ਉਮਰ ਸੀ ਉਹਨਾਂ ਦੀ ਗੁਰੂ ਗੱਦੀ ਸੰਭਾਲੀ ਸੀ ਉਹਨਾਂ ਨੂੰ, ਤਾਂ ਉਹਨਾਂ ਦਾ ਨਾਮ ਹੈ ਗੁਰੂ ਹਰਕ੍ਰਿਸ਼ਨ ਜੀ। ਦੇਖੋ ਆਪਾਂ ਕ੍ਰਿਸ਼ਨ ਜੀ ਦੇ ਜਸ ਯਾਦ ਕਰਨ ਵਾਸਤੇ ਆਪਾਂ ਕਹਿ ਰਹੇ ਹਾਂ, ਕ੍ਰਿਸ਼ਨ ਜੀ ਨੂੰ ਆਪਾਂ ਅਗਰ ਦੇਖੀਏ ਤਾਂ ਕ੍ਰਿਸ਼ਨ ਜੀ ਦੇ ਕਾਫੀ ਨਾਟਕ ਵੈਸੇ ਦੇਖਣੇ ਹੁੰਦੇ ਆ ਆਪਾਂ ਹਿੰਦੂ ਧਰਮ ਦੇ ਵਿੱਚ, ਤਾਂ ਉਹ ਕ੍ਰਿਸ਼ਨ ਜੀ ਸਭ ਤੋਂ ਛੋਟੇ ਹੀ ਦਿਖਾਈ ਜਾਂਦੇ ਆ, ਕਨਹਈਆ ਜੀ। ਜਸ ਤੁਸੀਂ ਆ ਕ੍ਰਿਸ਼ਨ ਜੀ ਦੇ ਵਰਡ ਤੋਂ ਨਾਮ ਯਾਦ ਕਰ ਸਕਦੇ ਹੋ, ਗੁਰੂ ਹਰਕ੍ਰਿਸ਼ਨ ਜੀ ਜਿਹੜੇ ਹੈਗੇ ਸੀ ਉਹ ਸਭ ਤੋਂ ਛੋਟੇ ਗੁਰੂ ਸੀ। ਇਹਦਾ ਆਂਸਰ ਰਹੇਗਾ 15 ਦਾ ਏ, ਗੁਰੂ ਹਰਕ੍ਰਿਸ਼ਨ ਜੀ। ਨੈਕਸਟ ਆਈਏ, ਭਾਈ ਸਤੀਦਾਸ, ਭਾਈ ਮਤੀਦਾਸ, ਭਾਈ ਦਿਆਲਾ ਵਾਸ ਦਾ ਫੋਲੋਵਰ ਆਫ ਵਿਚ ਗੁਰੂ। ਮਤਲਬ ਭਾਈ ਸਤੀਦਾਸ, ਭਾਈ ਮਤੀਦਾਸ, ਭਾਈ ਦਿਆਲਾ ਕਿਹੜੇ ਗੁਰੂ ਦੇ ਫੋਲੋਵਰ ਹੈਗੇ ਸੀ ਜਿਨ੍ਹਾਂ ਨੂੰ ਉਹਨਾਂ ਦੇ ਨਾਲ ਹੀ ਸ਼ਹੀਦੀ ਮਿਲੀ ਸੀ। ਤਾਂ ਉਹ ਆਪਣੇ ਜਿਹੜੇ 9th ਗੁਰੂ ਹੈਗੇ ਸੀ ਗੁਰੂ ਤੇਗ ਬਹਾਦਰ ਜੀ, ਉਹਨਾਂ ਦੇ ਨਾਲ ਉਹਨਾਂ ਨੂੰ ਸ਼ਹੀਦ ਕਰਿਆ ਗਿਆ ਸੀ, ਇਹਦਾ ਮਤਲਬ ਉਹਨਾਂ ਦੇ ਫੋਲੋਵਰ ਸੀ। ਤਾਂ ਇਹਦਾ ਆਂਸਰ ਰਹੇਗਾ ਆਪਣੇ ਕੋਲ ਡੀ। ਨੈਕਸਟ ਉੱਪਰ ਆਈਏ ਤਾਂ 17ਵਾਂ ਕੁਐਸਚਨ ਆਪਣੇ ਕੋਲ ਬਣਦਾ ਹੈ। 17th ਨੰਬਰ ਕੁਐਸਚਨ ਹੈਗਾ, ਗੁਰੂ ਗੋਬਿੰਦ ਸਿੰਘ ਜੀ ਸੈਂਡ ਜ਼ਫਰਨਾਮਾ। ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮਾ ਭੇਜਿਆ ਸੀ, ਕਿਹਨੂੰ ਭੇਜਿਆ ਸੀ? ਔਰੰਗਜ਼ੇਬ ਨੂੰ ਭੇਜਿਆ ਸੀ। ਤਾਂ ਉਹ ਕਿਹੜੀ ਭਾਸ਼ਾ ਦੇ ਵਿੱਚ ਭੇਜਿਆ ਸੀ? ਤਾਂ ਚਾਰ ਆਪਸ਼ਨ ਆਪਣੇ ਕੋਲ ਹੈਗੀਆਂ, ਇਹ ਆਪਸ਼ਨ ਹੈ ਸੰਸਕ੍ਰਿਤ, ਦੂਸਰਾ ਪਰਸ਼ੀਅਨ, ਪੰਜਾਬੀ ਤੇ ਹਿੰਦੀ। ਸਭ ਨੂੰ ਪਤਾ ਫਾਰਸੀ ਭਾਸ਼ਾ ਦੇ ਵਿੱਚ ਭੇਜਿਆ ਸੀ, ਤਾਂ ਫਾਰਸੀ ਭਾਸ਼ਾ ਨੂੰ ਆਪਾਂ ਇੰਗਲਿਸ਼ ਵਿੱਚ ਕੀ ਬੋਲਦੇ ਹਾਂ? ਪਰਸ਼ੀਅਨ ਬੋਲਦੇ ਹਾਂ। ਤਾਂ ਇਹਦਾ ਆਂਸਰ ਰਹੇਗਾ ਬੀ। ਨੈਕਸਟ ਕੁਐਸਚਨ ਆਪਣੇ ਕੋਲ ਹੈਗਾ, ਹੂ ਸੈਡ ਟੂ ਗੁਰੂ ਰਾਮਦਾਸ ਜੀ ਦੈਟ ਯੂਅਰ 7 ਜਨਰੇਸ਼ਨਸ ਵਿਲ ਹੋਲਡ ਗੁਰੂਸ਼ਿਪ। ਦੇਖੋ ਗੁਰੂ ਰਾਮਦਾਸ ਜੀ ਨੂੰ ਕਿਹੜੇ ਪਰਸਨ ਨੇ ਕਿਹਾ ਸੀ ਜਾਂ ਕਿਹੜੇ ਗੁਰੂ ਜੀ ਨੇ ਕਿਹਾ ਸੀ ਜੇ ਤੇਰੀਆਂ 7 ਪੀੜ੍ਹੀਆਂ ਅੱਗੇ ਕੀ ਕਰਨਗੀਆਂ? ਗੁਰੂ ਗੱਦੀ ਸੰਭਾਲਣਗੀਆਂ। ਦੇਖੋ ਨੋਰਮਲ ਜੀ ਗੱਲ ਹੈ, ਆਪਾਂ ਸਿੱਧਾ ਯਾਦ ਕਰਨ ਵਾਸਤੇ ਸੋਚ ਸਕਦੇ ਹਾਂ, ਗੁਰੂ ਰਾਮਦਾਸ ਜੀ ਆਪਣੇ ਕੋਲ ਜਿਹੜੇ ਹੈਗੇ ਨੇ ਉਹ 4th ਗੁਰੂ ਸੀ। ਤਾਂ 4th ਗੁਰੂ ਤੋਂ ਪਹਿਲਾਂ ਜਿਹੜੇ ਗੁਰੂ ਆਏ ਸੀ ਉਹਨਾਂ ਨੇ ਹੀ ਗੁਰੂ ਰਾਮਦਾਸ ਜੀ ਨੂੰ ਆ ਵਰਦਾਨ ਦਿੱਤਾ ਸੀ। ਤਾਂ ਉਹ ਜਿਹੜੇ ਹੈਗੇ ਸੀ 3rd ਗੁਰੂ ਆਪਣੇ ਕੋਲ ਹੈਗੇ ਸੀ ਗੁਰੂ ਅਮਰਦਾਸ ਜੀ, ਉਹਨਾਂ ਦੀ ਵਰਡੀ ਸੀ, ਉਹਨਾਂ ਨੇ ਵਰਦਾਨ ਦਿੱਤਾ ਸੀ ਕਿਹੜੇ ਗੁਰੂ ਨੂੰ? 4th ਗੁਰੂ, ਗੁਰੂ ਰਾਮਦਾਸ ਜੀ ਨੂੰ। ਤਾਂ ਉਹਦੇ ਤੋਂ ਬਾਅਦ 7 ਜਨਰੇਸ਼ਨ ਹੀ ਆਪਣੇ ਕੋਲ ਚੱਲਦੀਆਂ ਆਈਆਂ 10ਵੇਂ ਗੁਰੂ ਤੱਕ। ਤਾਂ ਇਹਦਾ ਆਂਸਰ ਰਹੇਗਾ ਆਪਣੇ ਕੋਲ ਬੀ ਆਪਸ਼ਨ।
ਉਹਨਾਂ ਦੀ ਵੀ ਕੋਈ ਸਿਟੀ ਨਹੀਂ ਸੀ। ਗੁਰੂ ਤੇਗ ਬਹਾਦਰ ਜੀ ਆਪਣੇ ਕੋਲ ਹੈਗੀ ਸੀ ਅਨੰਦਪੁਰ ਸਾਹਿਬ, ਜਿਹਨਾਂ ਨੂੰ ਆਪਾਂ ਚੱਕ ਨਾਨਕੀ ਦੇ ਨਾਮ ਤੋਂ ਵੀ ਜਾਣਦੇ ਹਾਂ, ਮਤਲਬ ਇੱਕ ਹੀ ਆਪਸ਼ਨ ਆਪਣੇ ਕੋਲ ਬਚਦੀ ਹੈ, ਉਹ ਹੈਗੀ ਹੈ ਗੁਰੂ ਅਰਜਨ ਦੇਵ ਜੀ। ਉਹ ਵਾਲਾ ਚਾਰਟ ਤੁਸੀਂ ਆਪਣੀ ਕਾਪੀ ਤੇ ਪਲੀਜ਼ ਨੋਟ ਡਾਊਨ ਕਰ ਲੈਣਾ, ਮੋਸਟ ਇੰਪੋਰਟੈਂਟ ਹੈ, ਜਿਹਦੇ ਤੋਂ ਕਾਫੀ ਵਾਰੀ ਪੇਪਰ ਦੇ ਵਿੱਚ ਕੁਐਸਚਨ ਦੇਖਣ ਨੂੰ ਮਿਲੇ ਹੋਏ ਆ। ਇਹਦਾ ਆਨਸਰ ਆਪਣੇ ਕੋਲ ਰਹੇਗਾ ਬੀ, ਗੁਰੂ ਅਰਜਨ ਦੇਵ ਜੀ। ਲਾਸਟ ਕੁਐਸਚਨ ਅੱਜ ਦਾ, ਜਪਜੀ ਸਾਹਿਬ। ਦੇਖੋ ਕੱਲ ਵੀ ਕਿਹਾ ਸੀ ਦੋ ਚੀਜ਼ਾਂ ਨੇ ਆਪਣੇ ਕੋਲ, ਦੋ ਕੰਪੋਜੀਸ਼ਨਸ ਨੇ, ਪਹਿਲੀ ਹੈਗੀ ਹੈ ਜਾਪ ਸਾਹਿਬ, ਇੱਕ ਹੈਗੀ ਹੈ ਜਪਜੀ ਸਾਹਿਬ। ਜਾਪ ਸਾਹਿਬ ਜਿਹੜੀ ਹੈਗੀ ਸੀ ਉਹ ਕਿਹਨਾਂ ਨੇ ਲਿਖੀ ਸੀ, ਉਹ ਲਿਖੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਉਹਨਾਂ ਦੇ ਨਾਮ ਦੇ ਨਾਲ ਮਿਲਦੀ ਜੁਲਦੀ ਹੈ ਜਪਜੀ ਸਾਹਿਬ। ਜਪਜੀ ਸਾਹਿਬ ਦੇਖੋ ਉਹ ਜਾਪ ਸਾਹਿਬ ਸੀ, ਉਹ ਲਾਸਟ ਗੁਰੂ ਨੇ ਲਿਖੀ ਸੀ। ਇਹ ਜਪਜੀ ਸਾਹਿਬ ਹੈ, ਇਹ ਪਹਿਲੇ ਗੁਰੂ ਸਾਹਿਬਾਨ ਨੇ ਲਿਖੀ ਹੈ, ਤਾਂ ਪਹਿਲੇ ਗੁਰੂ ਆਪਣੇ ਕੋਣ ਹੈਗੇ ਸੀ? ਗੁਰੂ ਨਾਨਕ ਦੇਵ ਜੀ। ਤਾਂ ਇਹਦਾ ਆਨਸਰ ਰਹੇਗਾ ਏ। ਤਾਂ ਇੱਥੇ ਆਪਾਂ ਅੱਜ ਦੀ ਵੀਡੀਓ ਐਂਡ ਕਰਦੇ ਹਾਂ। ਐਂਡ ਕਰਨ ਤੋਂ ਪਹਿਲਾਂ ਇੱਕ ਛੋਟਾ ਜਿਹਾ ਕੁਐਸਚਨ ਤੁਹਾਡੇ ਲਈ ਅਟੈਂਪਟ ਕਰਨ ਲਈ, ਕੁਐਸਚਨ ਧਿਆਨ ਨਾਲ ਸੁਣਨਾ। ਵਿਚ ਅਮੰਗ ਦੀ ਫੋਲੋਇੰਗ ਇਜ਼ ਨੋਟ ਟਰੂ ਅਬਾਊਟ ਗੁਰੂ ਨਾਨਕ ਦੇਵ ਜੀ? ਗੁਰੂ ਨਾਨਕ ਦੇਵ ਜੀ ਬਾਰੇ ਹੇਠ ਲਿਖਿਆ ਵਿੱਚੋਂ ਕਿਹੜਾ ਸੱਚ ਨਹੀਂ ਹੈ? ਦੇਖੋ ਨੋਟ ਟਰੂ ਹੈ, ਇਹਦਾ ਮਤਲਬ ਹੈ ਆਪਾਂ ਫਾਲਸ ਲੱਭਣਾ, ਗਲਤ ਲੱਭਣਾ ਹੈ। ਤਾਂ ਪਹਿਲਾ ਆਪਸ਼ਨ ਆਪਣੇ ਕੋਲ ਹੈਗਾ ਬਾਬਰ ਤੇ ਹੁਮਾਯੂ ਵਾਸ ਦੀ ਕੰਟੈਂਪਰੇਰੀ ਆਫ ਗੁਰੂ ਜੀ। ਜਿਹੜੇ ਬਾਬਰ ਤੇ ਹੁਮਾਯੂ ਹੈਗੇ ਸੀ ਦੋ ਪਰਸਨ, ਮੁਗਲ ਐਮਪਾਇਰ ਬਾਬਰ ਹੁਮਾਯੂ, ਉਹ ਕੰਟੈਂਪਰੇਰੀ ਮਤਲਬ ਸਮਕਾਲੀਨ ਹੈਗੇ ਸੀ ਗੁਰੂ ਜੀ ਦੇ, ਮਤਲਬ ਗੁਰੂ ਨਾਨਕ ਦੇਵ ਜੀ ਦੀ ਗੱਲ ਹੋ ਰਹੀ ਹੈ। ਦੂਜੀ ਆਪਸ਼ਨ ਹੈ ਗੁਰੂ ਜੀ ਫਾਊਂਡਡ ਦੀ ਸਿਟੀ, ਫਾਊਂਡਰ ਰਿਹਾ, ਸੋਰੀ ਇੱਥੇ ਫਾਊਂਡਡ ਕਰ ਲੈਣਾ, ਗੁਰੂ ਜੀ ਫਾਊਂਡਡ ਦੀ ਸਿਟੀ ਕੀਰਤਪੁਰ। ਸੈਕਿੰਡ ਆਪਸ਼ਨ ਇਹ ਹੈ ਗੁਰੂ ਜੀ ਨੇ ਕੀਰਤਪੁਰ ਸਿਟੀ ਵਸਾਈ ਸੀ। ਤੀਸਰੀ ਆਪਸ਼ਨ ਹੈ ਦਾ ਕਨਸੈਪਟ ਆਫ ਲੰਗਰ ਸੰਗਤ ਓਰੀਜਨਲੀ ਸਟਾਰਟਡ ਬਾਈ ਗੁਰੂ ਜੀ। ਜਿਹੜਾ ਕਨਸੈਪਟ ਹੈਗਾ ਸੀ ਲੰਗਰ ਤੇ ਸੰਗਤ ਦਾ, ਜਿਹੜਾ ਆਪਾਂ ਕੱਲ ਪੜਿਆ ਸੀ ਤੀਸਰੇ ਗੁਰੂ ਨੂੰ ਉਹਨਾਂ ਨੂੰ ਪਰਮਾਨੈਂਟ ਕਰਿਆ ਸੀ, ਤਾਂ ਉਹ ਓਰੀਜਨਲੀ ਕਿਹਨਾਂ ਨੇ ਸਟਾਰਟ ਕਰਿਆ ਸੀ? ਗੁਰੂ ਨਾਨਕ ਦੇਵ ਜੀ ਨੇ। ਚੌਥਾ ਆਪਸ਼ਨ ਹੈ ਲਖਮੀ ਚੰਦ, ਜਿਹੜੇ ਹੈਗੇ ਸੀ ਇਹਨਾਂ ਨੂੰ ਲਖਮੀ ਚੰਦ ਦੇ ਨਾਮ ਤੋਂ ਵੀ ਜਾਣਦੇ ਆ, ਉਹ ਗੁਰੂ ਜੀ ਦੇ ਬੇਟੇ ਸੀ, ਉਹ ਫਾਊਂਡਰ ਸੀ, ਸੰਸਥਾਪਕ ਸੀ ਉਦਾਸੀ ਸੈਕਟ ਦੇ। ਤਾਂ ਆ ਚਾਰ ਆਪਸ਼ਨ ਹੈ, ਤੁਸੀਂ ਇਹ ਦੱਸਣਾ ਹੈ ਚਾਰਾਂ ਦੇ ਵਿੱਚੋਂ ਕਿਹੜੀਆਂ ਆਪਸ਼ਨ ਗਲਤ ਹੈ, ਮਤਲਬ ਗੁਰੂ ਨਾਨਕ ਦੇਵ ਜੀ ਬਾਰੇ ਸਹੀ ਨਹੀਂ ਦਰਸਾਉਂਦੀਆਂ। ਤਾਂ ਚਾਰ ਆਪਸ਼ਨਾਂ ਦੇ ਤੁਹਾਡੇ ਕੋਲ ਆਨਸਰ ਦਿੱਤੇ ਹੋਏ ਆ, ਓਨਲੀ ਟੂ, 1 and 3, 2 and 4, ਓਨਲੀ 4। ਤਾਂ ਇਹਦਾ ਆਨਸਰ ਤੁਸੀਂ ਪਲੀਜ਼ ਕਮੈਂਟ ਜ਼ਰੂਰ ਦੇਣਾ। ਥੈਂਕ ਯੂ ਫਾਰ ਵਾਚਿੰਗ ਦੀ ਵੀਡੀਓ, ਬਾਕੀ ਆਪਾਂ ਕੱਲ ਮਿਲਦੇ ਹਾਂ ਅਗਲੀ ਫਿਰ ਵੀਡੀਓ ਨਾਲ। ਥੈਂਕ ਯੂ।